क्षमादान। रेडियो पंजाब टुडे सुनने वाले तमाम स्रोतियां नूं मेरे वल्लों यानी कि स्वर्ण सिंह दाने वाली वल्लों प्यार भरी सत श्री अकाल। तुहाडा प्रोग्राम क्षमादान दे विच निघा स्वागत है जी। इस वक्त पंजाब दीआं घड़ियां दे उत्ते शाम दे 6:30 वजे होए ने। दिन है जी बुधवार ते तरीक है 19 जुलाई। प्रोग्राम क्षमादान तुहानूं पंजाब दी मिट्टी दी खुशबू आवाजी तरंगां दे राहीं जिथे भी बैठे उत्थों तक पहुँचाउण दी साडी कोशिश है। इस प्रोग्राम क्षमादान दे विच हमेशा ही असीं पंजाब दीआं अहम खबरां पंजाब दे नाल जुड़े मुद्दों के उत्ते ते खास करके सिख सियासत नाल जो भी घटनाक्रम हुंदे ने उह तुहाडे नाल सांझे करदे ने। अमृतसर तो सरदार जसवीर सिंह पट्टी होरी, बठिंडे तो मेरे नाल सरदार बखतौर सिंह ढिल्लों होरी, तो फिर भारत के अहम मसलों के उत्ते दिल्ली तो प्रोफेसर अविनाश सिंह होरी अपने नाल सांझ पाउंदे ने। चंडीगढ़ तो नील पलिंदर होरी, सो होर जिथों की खबर हुंदी है उत्थों दे साडे पत्रकार साहबान तुहाडे तक ताज़ा तरीन खबरां ते अहम जिहड़ी है जानकारी लैके हाज़र हुंदे ने। सो अज दे इस प्रोग्राम दे स्पोंसर ने जी अमरीका दी मशहूर ला फर्म गैल एंड गैल, जो लगातार पिछले 35 सालों तो सिख असाइलम दे केसां दा निपटारा करवा रहे ने ते हज़ारां ही सिखां नूं अमरीका दे विच पक्का करवा चुके ने। तुहानूं दस दिए कि जेकर तुहाडा बच्चा कोई उत्थे सज्जण मित्र परिवारक मैंबर अमरीका पहुँच गया तो उन्हें पक्के होने की दिक्कत हो रही है तो फिर तुसीं फोन नंबर नोट कर लो 212-619-2859 ते पंजाबी दे विच बेचिज को कि गैल एंड गैल ला फर्म दे सीनियर जिहड़े चीफ इमीग्रेशन कंसल्टेंट ने राजबीर सिंह हुणा नाल तुसीं 718-612-1188 दे उत्ते बेचिज को के कॉल करो, खुली गलबात करो, जान पहचान निकले आउंदी है ते प्रोग्राम दे विच दस देना कि रेडियो पंजाब टुडे दे जरिए जिहड़ा है तुहानूं नंबर मिलिया। टीए मंडेरा द रीफ्रैश ट्रैवल प्लाजा जिहड़ा मंडेरा ते फ्रिजनो दे ऐन दरम्यान खुल चुका है, 25 एकड़ की खुली पार्किंग है। इस तों इलावा इत्थे पंजाबी ढाबा जिथे देसी घिओ दा खाणा बणदा है, मसालेदार चाह भी मिलती है। लोकेशन है हाईवे 99 एग्जिट 144 एवेन्यू 7 दे उत्ते। रवि गरेवाल जां सचिन मलिक होलाना तुसीं संपर्क करो भी इह तुहानूं किन्नी रिबेट दिंदे ने, किन्ने गैलन पिछे ते किवें तुहानूं उसका चैक पहुँचदा है। 559-903-4627 दे उत्ते कॉल कर सकदे हो। शैटल दे विच वाशिंगटन फ्रेट सर्विस लोकल एरिया जॉब दे लई ओनर ऑपरेटर ते ड्राइवर हायर कर रही है जी। कंपनी चंगे बोनस दे नाल नाल होर सहूलतां भी दिंदी है। संपर्क करो जगदेव संधु होरां दे नाल 253-266-6924 ते गुरविंदर धारीवाल होरां दे नाल 206-354-4060 ते तुसीं बेझिझक हो के घंटी मारो। हर तरह दे अकाउंट्स बुक कीपिंग जां टैक्सिस दे लई हमेशा याद रखो मिंदर सिंह सोहल ते लोकपाल सिंह सोहल होरां दे नाल 253-520-8886। जेकर तुसीं नवां बिजनेस शुरू करना कंपनी बनाउणी है तां इन्हां नाल जरूर संपर्क करो। 249-151-04 एवेन्यू कैंट वाशिंगटन दे विच इन्हां दी लोकेशन है जी। किसी तरह का घर बनाउणा एडिशन करवाउणी है तां हमेशा याद रखो गुरिंदर गरेवाल होरां नूं 206-941-5454 दे उत्ते कॉल कर लो। मेरे नाल सरदार जसवीर सिंह पट्टी होरी जुड़ गए ने। पट्टी साहब सत श्री अकाल जी। शुक्रिया जी, मेरे वालों आप जी ते सारे श्रोतियां नूं सत श्री अकाल जी। पट्टी साहब, पंजाब घिर चुक्या पाणियां दे नाल, इहदे बारे आपां थोड़ी देर ठहर के विस्तार दे नाल तुहाडे नाल गलबात करांगे। पर जिहड़ी गल कहिंदे सी वी असीं सांझ नहीं पाउणी, साडा तलाक हो चुक्या है, ते सुनील जाखड़ होरी कहिंदे सीगे वी क्या बातां बई असीं तां कल्ले ही लड़ांगे, कहिंदे अज्ज इक नवीं डिवेलपमेंट हुई है, भाजपा कहिंदी है वी जेकर गठजोड़ करना है तां साडी आह शर्त मंजूर करो। उह किहड़ी शर्त है जी? एक्चुअली बेसिकली ये पर्दे ते सारे खोले राजा बनेंगे ने जी, लेकिन गलबात बड़ी पुरानी चल रही थी। तुहानू पता होएगा जदों एक वारी चंदू माजा नू इन्हां ने कहता सी मोदी साहब ने भाई सानू फोन करा दिओ एक उन्हां कोल बादल साहब कोल तुहानू सी राजमंत्री बना दे, तो ओ जां कुछ सिर्फ लैओ फर्क ना कोई चिट्ठी लिखा के लैओ,
ਤੇ ਉਹ ਬਾਦਲ ਸਾਹਿਬ ਕੋਲ ਗਿਆ ਸੀ ਤੇ ਉਹਨਾਂ ਬਾਦਲ ਸਾਹਿਬ ਨੇ ਕਿਹਾ ਨਹੀਂ ਜੀ ਚੰਦੂ ਮੰਨ ਰਿਹਾ ਸਾਨੂੰ ਕਿੱਥੇ ਮੰਨਦੇ ਕਿੱਥੇ ਕਰਦੇ ਹੋ, ਕਹਿੰਦੇ ਤੁਸੀਂ ਲਿਖਦੇ ਹੋ ਜਾਂ ਇੱਕ ਫੋਨ ਕਰਦੇ ਹੋ ਮੇਰਾ ਕੰਮ, ਉਹ ਨਹੀਂ ਜੀ ਕਿੱਥੇ ਕਰਦੇ ਨਹੀਂ ਕਰਦੇ। ਉਦੋਂ ਦਾ ਉਹਨਾਂ ਦੇ ਮਨ ਦੇ ਵਿੱਚ ਰੰਜ ਜ਼ਰੂਰ ਜੀ ਵੀ ਮੇਰੇ ਰਾਜ ਮੰਤਰੀ ਬਣਨ ਦੇ ਵਿੱਚ ਇਹ ਜਿਹੜੇ ਬਕਾਇਦਾ ਤੌਰ ਤੇ ਅੜਚਣ ਪਾਈ ਜੀ। ਹੁਣ ਉਹ ਇਹ ਅੱਜ ਕੱਲ੍ਹ ਉਹ ਬਹੁਤ ਨੇੜੇ ਨੇ, ਬੀਜੇਪੀ ਦੇ ਬਹੁਤ ਨੇੜੇ ਨੇ, ਪਿੱਛੇ ਦੇ ਉਹਨਾਂ ਦੀ ਇੱਕ ਮੀਟਿੰਗ 'ਚ ਵੀ ਚਲੇ ਗਏ ਸੀ, ਰੌਲਾ ਪੈ ਗਿਆ ਸੀ ਵੀ ਚੰਦੂ ਮਾਜਰਾ ਜਿਹੜੇ ਉਹ ਭਾਜਪਾ ਚਲੇ ਜੀ। ਹੁਣ ਚੰਦੂ ਮਾਜਰਾ ਸਾਹਿਬ ਬਾਰੇ ਜਿਹੜੇ ਅੰਦਰੋਂ ਬਾਹਰ ਨਿਕਲ ਕੇ ਹੁਣ ਛਣਕੀ ਖਬਰਾਂ ਆਈਆਂ ਕਿ ਭਾਜਪਾ ਨੇ ਇਹਨਾਂ ਨੂੰ ਇੱਕ ਗੱਲ ਕਹੀ ਹੈ, ਭਾਈ ਤੁਹਾਡੇ ਨਾਲ ਸਮਝੌਤਾ ਕਰਨ ਲਈ ਤਿਆਰ, ਆਪਣੇ ਨਾਲ ਪ੍ਰਧਾਨ ਬਦਲੋ ਜੀ, ਜੇ ਤੁਸੀਂ ਪ੍ਰਧਾਨ ਨੀ ਬਦਲਦੇ ਤੇ ਫਿਰ ਸਮਝੌਤਾ ਨੀ, ਕਿ ਤੁਹਾਡੇ ਪ੍ਰਧਾਨ ਕਰਕੇ ਜਿਹੜਾ ਸੀ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਮੰਦਲਾ ਹਾਲ ਆ, ਖਲਾਰਾ ਪਿਆ ਸਾਰਾ, ਬੀਐਸਬੀ ਕਾਂਡ ਆ, ਹੋਰ ਕਾਂਡ ਨੇ, ਇਸ ਕਰਕੇ ਪ੍ਰਧਾਨ ਬਦਲੋ। ਤੇ ਉਹ ਸੁਖਬੀਰ ਸਿੰਘ ਬਾਦਲ ਨੂੰ ਮਨਜ਼ੂਰ ਨਹੀਂ ਜੇ ਉਹ ਹੋਣਾ ਵੀ ਨਹੀਂ। ਇੱਕ ਵਾਰੀ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਫੈਸਲਾ ਕਰ ਲਿਆ ਸੀ ਕਿ ਹਰਜਿੰਦਰ ਸਿੰਘ ਭਾਮੀ ਨੂੰ ਐਕਟਿੰਗ ਪ੍ਰਧਾਨ ਲਾ ਦਿੰਦੇ ਕੁਛ ਸਮੇਂ ਵਾਸਤੇ, ਵੀ ਮੈਂ ਥੋੜੇ ਪਾਸੇ ਜੀ। ਤੇ ਵੱਡੇ ਬਾਦਲ ਕੋਲ ਜਾ ਕੇ ਗੱਲ ਕੀਤੀ ਸੀ, ਉਹ ਕਹਿੰਦਾ ਇਹ ਗਲਤੀ ਤਾਂ ਕਰੀ, ਇੱਕ ਵਾਰੀ ਤੂੰ ਲਾਭ ਹੋ ਗਿਆ, ਮੁੜਕੇ ਤੈਨੂੰ ਲਾਗੇ ਨੀ ਲੱਗਣ ਦੇਣਾ ਕਿਸੇ। ਬਿਲਕੁਲ ਸਹੀ ਗੱਲ ਹੈ, ਮੁੜਕੇ ਤਾਂ ਤੇ ਬਾਦਲ ਸਾਹਿਬ ਦੇ ਕਹਿਣ ਤੋਂ ਬਾਅਦ ਮੁੜਕੇ ਉਹਨਾਂ ਨੇ ਉਹ ਆਪਣੀ ਸਕੀਮ ਪੋਸਟਪੋਨ ਕਰ ਦਿੱਤੀ ਸੀ ਵੀ ਨਹੀਂ ਇਹ ਕੰਮ ਨਹੀਂ ਕਰਨਾ ਜੀ। ਇਸ ਕਰਕੇ ਚੰਦੂ ਮਾਜਰਾ ਸਾਹਿਬ ਦੇ ਹੱਕ ਚ ਨੇ ਜਿਹੜੇ ਕੇਂਦਰ ਵਾਲੇ, ਤੇ ਚੰਦੂ ਮਾਜਰਾ ਸਾਹਿਬ ਆਪਣੇ ਜਿਹੜੇ ਸਾਥੀ ਸੀ ਉਹਨਾਂ ਨੂੰ ਰੋਕ ਰਿਹਾ ਸੀ ਹੁਣ ਤੱਕ, ਭਾਈ ਤੁਸੀਂ ਕਿਸੇ ਪਾਰਟੀ ਜਾਣਾ ਥੋੜਾ ਵੇਟ ਕਰੋ, ਵੇਟ ਕਰੋ, ਵੇਟ ਕਰੋ, ਕਿ ਉਹਨਾਂ ਦੀ ਗੱਲਬਾਤ ਚੱਲਦੀ ਜੀ। ਰਾਜਾ ਵੜਿੰਗ ਸਾਹਿਬ ਨੇ ਜੇ ਗੱਲ ਕੱਢੀ ਅੰਦਰੋਂ ਤੇ ਕੋਈ ਗੱਲ ਨਿਕਲੀ ਹੋਊਗੀ, ਜਿਹਨੂੰ ਲੈ ਗਏ ਵੀ ਜੇ ਵੈਸੇ ਵੀ ਮੇਰੀ ਉਹਨਾਂ ਬੰਦਿਆਂ ਨਾਲ ਗੱਲਬਾਤ ਹੁੰਦੀ ਰਹਿੰਦੀ, ਉਹ ਵੀ ਇਹੋ ਗੱਲ ਕਹਿੰਦੇ ਪ੍ਰਧਾਨ ਕਹਿੰਦਾ ਵੇਟ ਕਰੋ, ਅਜੇ ਉਡੀਕ ਕਰੋ, ਅਜੇ ਕਿਸੇ ਪਾਸੇ ਨੀ ਜਾਣਾ ਜੀ। ਇਸ ਕਰਕੇ ਇਹ ਜਿਹੜੀ ਪੁੱਛਣ ਕੇ ਗੱਲ ਨਿਕਲੀ ਆ ਵੀ ਭਾਜਪਾ ਨੇ ਚਿੱਟੇ ਲਫ਼ਜ਼ਾਂ 'ਚ ਕਹਿਤਾ ਇਹਨਾਂ ਨੂੰ, ਭਾਈ ਆਪਣਾ ਪ੍ਰਧਾਨ ਬਣ ਕੇ ਬਦਲ ਕੇ ਆ ਜਾਓ, ਫਿਰ ਅਲਾਇੰਸ ਆਪਾਂ ਕਰ ਲਾਂਗੇ 50-50, ਤੇ ਜੇ ਨਹੀਂ ਬਦਲੋਗੇ ਤੇ ਫਿਰ ਅਲਾਇੰਸ ਨਹੀਂ। ਹੁਣ ਜਿਹੜੀ ਕੱਲ ਮੀਟਿੰਗ ਹੋਈ ਆ ਦਾਦੇ ਵਾਲੀਆ ਸਾਹਿਬ, ਉਹਦੇ ਵਿੱਚ 38-39 ਪਾਰਟੀਆਂ ਦੱਸੀ ਦੀਆਂ, ਜਿਹਦੇ ਚ 25 ਪਾਰਟੀਆਂ ਰਜਿਸਟਰਡ ਨਹੀਂ ਹੈਗੀਆਂ, ਜਿਹਨਾਂ ਦਾ ਆਪਣਾ ਕੋਈ ਐਮਐਲਏ ਨਹੀਂ ਹੈਗਾ, ਅਕਾਲੀ ਦਲ ਫੇਰੂ ਮਾਨ ਵਾਂਗੂ, ਅਕਾਲੀ ਦਲ ਫੇਰੂ ਮਾਨ ਵਾਂਗੂ। ਤੇ ਦੂਜੇ ਪਾਸੇ ਜਿਹੜੀ ਦੂਜੀਆਂ ਪਾਰਟੀਆਂ ਸੀਗੀਆਂ ਸਾਡੀਆਂ ਵਿਰੋਧੀ ਧਿਰ ਦੀਆਂ ਜੀ, ਉਹਨਾਂ ਵਿੱਚ ਭਾਜਪਾ ਨੂੰ ਛੱਡ ਕੇ 3 ਵੱਡੀਆਂ ਪਾਰਟੀਆਂ ਜਿਹੜੀਆਂ ਉਹਨਾਂ ਨਾਲ 3-4 ਪਾਰਟੀਆਂ ਜੀ, ਜਿਹਦੇ ਵਿੱਚ ਸਭ ਤੋਂ ਦੂਸਰੀ ਵੱਡੀ ਪਾਰਟੀ ਕਾਂਗਰਸ ਆ, ਤੀਸਰੀ ਵੱਡੀ ਪਾਰਟੀ ਮਮਤਾ ਵਾ, ਚੌਥੀ ਵੱਡੀ ਪਾਰਟੀ ਬਕਾਇਦਾ ਤੌਰ ਤੇ ਕੇਜਰੀਵਾਲ ਆ, ਪੰਜਵੀਂ ਲਾਲੂ ਪ੍ਰਸ਼ਾਦ ਆ, ਛੇਵਾਂ ਬਕਾਇਦਾ ਤੌਰ ਤੇ ਸਾਡਾ ਉਹ ਝਾਰਖੰਡ ਦਾ ਮੁੱਖ ਮੰਤਰੀ ਆ, ਫਿਰ ਨਿਤਿਸ਼ ਕੁਮਾਰ, ਕਿੰਨੀਆਂ ਪਾਰਟੀਆਂ ਉਹਦੇ ਕੋਲ ਹੈਗੀ। ਇਸ ਕਰਕੇ ਅਕਾਲੀ ਦਲ ਨਾਲ ਸਮਝੌਤਾ ਕਰਨ ਵਾਸਤੇ ਤਿਆਰ ਸੀ, ਲੇਕਿਨ ਜਿਹੜਾ ਉਹਨਾਂ ਆਪਣਾ ਸਰਵੇ ਕਰਾਇਆ, ਉਹਨਾਂ ਕਿਹਾ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹੇਗਾ ਤਾਂ ਤੁਹਾਨੂੰ ਵੋਟਾਂ ਨਹੀਂ ਦੇਣਾ ਜੀ, ਜੋ ਮਰਜ਼ੀ ਕਰ ਲਓ। ਫਿਰ ਸੁਖਬੀਰ ਸਿੰਘ ਬਾਦਲ ਜਦੋਂ ਨਾ ਹੋ ਗਈ ਤੇ ਫਿਰ ਸੁਖਬੀਰ ਸਿੰਘ ਬਾਦਲ ਨੇ ਸਖ਼ਤ ਬਿਆਨ ਦੇਣੇ ਸ਼ੁਰੂ ਕਰਤੇ ਭਾਜਪਾ ਦੇ ਜੀ, ਜਦੋਂ ਸਖ਼ਤ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਤੇ ਫਿਰ ਆਟੋਮੈਟਿਕਲੀ ਸਮਝੌਤਾ ਕਿੱਥੇ ਹੋਣਾ ਹੈ, ਤੇ ਫਿਰ ਉਹਨਾਂ ਨੇ ਆਪ ਨਹੀਂ ਕਿਹਾ, ਉਹਨਾਂ ਨੇ ਫਿਰ ਜਾਖੜ ਸਾਹਿਬ ਕੋਲ ਖਵਾਇਆ ਵੀ ਅਸੀਂ 13 ਦੀਆਂ 13 ਸੀਟਾਂ ਲੜਾਂਗੇ, 117 ਸੀਟਾਂ ਲੜਾਂਗੇ, ਆਪਣੇ ਲੈਵਲ ਤੇ ਲੜਾਂਗੇ, ਅਸੀਂ ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਲੇਕਿਨ ਕੱਲ ਘੱਟੋ ਘੱਟ ਢੀਂਡਸਾ ਸਾਹਿਬ ਨੂੰ ਬੁਲਾ ਲਿਆ, ਉਹਦੇ ਜਾ ਆਏ ਨਾ ਉੱਥੇ, ਉਹਨਾਂ ਦਾ ਸਨਮਾਨ ਵੀ ਕੀਤਾ ਗਿਆ, ਉਹ ਜੀ ਐਨ ਯੂ ਢੀਂਡਸਾ, ਪਰ ਢੀਂਡਸਾ ਸਾਹਿਬ ਕੋਲ ਕਿਹੜਾ ਐਮ ਐਲ ਏ, ਉਹਨਾਂ ਕੋਲ ਕਿਹੜਾ ਐਮ ਪੀ ਹੈਗਾ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਜੋ ਇਨਫੋਰਮੇਸ਼ਨ ਪਹੁੰਚਣ ਕੇ ਆਈ ਹੈ ਵੀ ਟੋਟਲੀ ਅਕਾਲੀ ਦਲ ਬਾਦਲ ਨੂੰ ਕਹਿਤਾ ਆਪਣਾ ਪ੍ਰਧਾਨ ਬਣ ਕੇ ਆ ਜਾਓ, ਬਦਲ ਕੇ ਆ ਜਾਓ, ਫਿਰ ਆਪਾਂ ਕੋਈ ਸੋਚ ਸਕਦੇ, ਅਦਰਵਾਈਜ਼ ਕੋਈ ਸਮਝੌਤਾ ਨਹੀਂ, ਜਿਹਦੇ ਕਰਕੇ ਹੁਣ ਅਕਾਲੀ ਦਲ ਨੇ ਆਪਣੇ ਲੈਵਲ ਤੇ ਲੱਕ ਬੰਨ ਲਿਆ ਵੀ ਆਪਾਂ ਆਪ ਆਪਣੇ ਪੱਧਰ ਤੇ ਇਲੈਕਸ਼ਨ ਲੜ। ਪਰ ਪੱਟੀ ਸਾਹਿਬ ਇੱਕ ਗੱਲ ਦੱਸੋ, ਹਰਗੋਬਿੰਦ ਕੌਰ ਜਿਹੜੀ ਸਾਡੇ ਮੁਕਤਸਰ ਵਾਲੀ ਹੈ, ਇਹਨੂੰ ਪਤਾ ਨਹੀਂ ਕਿੱਥੋਂ ਲੈਣ ਦਾ ਪ੍ਰਧਾਨਗੀ, ਕਿਤੇ ਨਾ ਉਹ ਪ੍ਰਾਇਮਰੀ ਮੈਂਬਰ ਅਕਾਲੀ ਦਲ ਦੀ ਨਾ ਹੋਰ, ਅਤੇ ਸਿੱਧਾ ਹੀ ਟੀ ਸੀ ਵਾਲੀ ਕੁਰਸੀ ਦੇ ਉੱਤੇ ਬਿਠਾ ਤਾ। ਬੀਬੀਆਂ ਨਾਰਾਜ਼ ਹੋ ਗਈਆਂ ਵੀ ਭਾਈ ਕੀ ਗੱਲ, ਅਸੀਂ ਐਵੇਂ ਤੁਰੀਆਂ ਫਿਰਦੀਆਂ ਸੀ, ਅੱਗੇ ਮਨਮਰਜ਼ੀਆਂ ਕਰਦਾ ਸੁਖਬੀਰ ਸਿੰਘ ਬਾਦਲ ਤਾਂ, ਜੇ ਐਂ ਮਨਮਰਜ਼ੀਆਂ ਕਰਨ ਲੱਗ ਪਿਆ। ਦੂਜੇ ਪਾਸੇ ਦੇਖੋ, ਤੁਹਾਨੂੰ ਪਤਾ ਵੀ ਹੁਣ ਜਿਵੇਂ ਜਿਵੇਂ ਪੀ ਟੀ ਸੀ ਤੋਂ ਗੁਰਬਾਣੀ ਦਾ ਸਮਾਂ ਪੂਰਾ ਹੁੰਦਾ ਜਾ ਰਿਹਾ ਵੀ ਗੁਰਬਾਣੀ ਤਾਂ ਕਰਨਾ, ਹੁਣ ਆਨੇ ਬਹਾਨੇ ਗੱਲਾਂ ਬਣਾਈ ਜਾਂਦੇ। ਕੱਲ੍ਹ ਮੈਂ ਗਰੇਵਾਲ ਸਾਹਿਬ ਦੀ ਇੱਕ
ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਜੀ, ਕੋਈ ਧਾਰਮਿਕ ਜਿਹੜਾ ਅਦਾਰਾ ਉਹ ਆਪਦਾ ਕਹਿੰਦੇ ਸੈਟੇਲਾਈਟ ਚੈਨਲ ਹੀ ਨਹੀਂ ਸ਼ੁਰੂ ਕਰ ਸਕਦਾ ਵੀ ਲੋਕਾਂ ਦੇ ਵਿੱਚ ਮਨ ਬਣਾਇਆ ਜਾ ਰਿਹਾ। ਅੱਜ ਮੇਰੇ ਕੋਲ ਇੱਕ ਪ੍ਰੈਸ ਨੋਟ ਆ ਗਿਆ ਸਰਨਾ ਸਾਹਿਬ ਦਾ, ਜਿਹੜੇ ਕਦੇ ਇਹਨਾਂ ਦੇ ਨਾਲ ਸਾਹ 'ਚ ਸਾਹ ਨਹੀਂ ਸੀ ਕੀ ਕਹਿੰਦੇ ਦੂਰ ਜਾਂਦੇ, ਹੁਣ ਸਾਹ 'ਚ ਸਾਹ ਬੋਲਦੇ ਆ। ਉਹ ਕਹਿੰਦੇ ਜੀ ਜਿੰਨੀ ਦੇਰ ਸੈਟੇਲਾਈਟ ਚੈਨਲ ਸ਼ੁਰੂ ਨਹੀਂ ਹੁੰਦਾ ਪੀ ਟੀ ਸੀ ਨੂੰ ਹੀ ਦਿੱਤਾ ਜਾਵੇ। ਇਹ ਕੀ ਗੱਲਾਂ ਹੋ ਰਹੀਆਂ ਨੇ? ਉੱਧਰ ਕੀ ਕਹਿੰਦੇ ਆ ਜਿਹੜਾ ਇਹਨਾਂ ਦਾ ਰਵਿੰਦਰ ਨਾਰਾਇਣ ਹੈ, ਉਹ ਰੁਮਾਲ ਬੰਨ ਕੇ ਦੂਜੇ ਦਿਨ ਬਹਿ ਜਾਂਦਾ ਲਾਈਵ ਹੋ ਕੇ ਵੀ ਇਹਨਾਂ ਨੂੰ ਇਹ ਖੁਸਦੀ ਨਾ ਤਾਂ ਇਹ ਗੁਰੂ ਘਰ ਦੇ ਉੱਤੋਂ ਕੋਈ ਕਬਜ਼ਾ ਛੱਡਣ ਨੂੰ ਜੀ ਕਰਦਾ ਇਹਨਾਂ ਦਾ, ਨਾਲੇ ਕਹਿੰਦੇ ਅਸੀਂ ਸੱਤਾ 'ਚ ਆਉਣਾ, ਫਿਰ ਦੁਨੀਆਂ ਦੀ ਗੱਲ ਵੀ ਨਹੀਂ ਸੁਣਦੇ, ਪਾਰਟੀ ਦੇ ਨੁਮਾਇੰਦਿਆਂ ਦੀ ਗੱਲ ਨਹੀਂ ਸੁਣਦੇ। ਠੀਕ ਹੈ, ਲੋਕ ਤੁਹਾਡੇ ਤੋਂ ਕਿਉਂ ਖਫਾ ਨੇ? ਕਿਉਂਕਿ ਤੁਸੀਂ ਭਾਈ ਗੁਰੂ ਘਰ ਨੂੰ ਜੱਫਾ ਪਾ ਰੱਖਿਆ, ਤੁਸੀਂ ਉੱਧਰ ਵੀ ਨਹੀਂ ਆਉਂਦੇ। ਇਹ ਕਰ ਕੀ ਰਿਹਾ ਸੁਖਬੀਰ ਸਿੰਘ ਬਾਦਲ? ਇਹਦਾ ਕੌਣ ਹੈ ਇਹੋ ਜਿਹਾ ਬੰਦਾ ਜਿਹੜਾ ਇਹਦਾ ਸਲਾਹਕਾਰ ਆ ਵੀ ਦੱਬੀ ਚੱਲ ਕੰਮ ਕੋਈ ਨਹੀਂ, ਲੋਕ ਤਾਂ ਐਵੇਂ ਹੀ ਤੁਰੇ ਫਿਰਦੇ ਆ। ਜਿਹੜੀ ਹਰਗੋਬਿੰਦ ਕੌਰ ਆ ਉਹਨੇ ਜਿਹੜੇ ਲਫ਼ਜ਼ ਵਰਤੇ ਸੀ ਬਕਾਇਦਾ ਤੌਰ 'ਤੇ ਸਰਦਾਰ ਪ੍ਰਕਾਸ਼ ਸਿੰਘ ਦੇ ਬਾਬਤ, ਉਹ ਕੱਲ੍ਹ ਬੀਬੀਆਂ ਨੇ ਆਪ ਸੁਣ ਦਿੱਤੇ ਵੀ ਇਹ ਬੀਬੀ ਉਹ ਜਿਹਨੇ ਸਰਦਾਰ ਪ੍ਰਕਾਸ਼ ਸਿੰਘ ਨੂੰ ਜੀ। ਹੁਣ ਸ਼ਾਇਦ ਤੁਹਾਨੂੰ ਪਤਾ ਹੋਏਗਾ ਇੱਕ ਜੰਗ ਸਿੰਘ ਪਤੰਗਾ ਹੁੰਦਾ ਸੀ, ਉਹਦਾ ਨਾਂ ਤੁਸੀਂ ਮੈਨੂੰ ਯਾਦ ਜਿਹਾ ਤਾਂ ਆਉਂਦਾ ਥੋੜ੍ਹਾ ਜਿਹਾ। ਇਹ ਹੁੰਦਾ ਸੀਗਾ ਮੁਕਤਸਰ ਦੇ ਵਿੱਚ, ਮੁਕਤਸਰ ਦੇ ਵਿੱਚ ਆਪਣੀ ਵਰਕਸ਼ਾਪ ਹੁੰਦੀ ਸੀ ਜੀ, ਤੇ ਜੰਗ ਸਿੰਘ ਪਤੰਗਾ ਵੀ ਅਕਾਲੀ ਆਗੂ ਹੁੰਦਾ ਸੀ ਤੇ ਇਹ ਹਰਗੋਬਿੰਦ ਕੌਰ ਜਿਹੜੀ ਆ ਉਹਦੀ ਨੂੰਹ ਦੱਸੀ। ਅੱਛਾ ਜੀ। ਉਹ ਬੜਾ ਸੁਥਰਾ ਅਕਾਲੀ ਸੀਗਾ, ਬੇਸਿਕਲੀ ਉਹ ਐਸ ਸੀ ਭਾਈਚਾਰੇ ਸੀ, ਲੇਕਿਨ ਉਹ ਬੜਾ ਧੜੇ ਦੜ ਬੰਦਾ ਸੀ, ਵਰਕਸ਼ਾਪ ਕਰਦਾ, ਆਪਣੀ ਚੰਗੀ ਕਮਾਈ ਕਰਦਾ ਸੀ। ਤੇ ਬੀਬੀ ਹਰਗੋਬਿੰਦ ਕੌਰ ਜਿਹੜੀ ਸੀ ਉਹ ਆਂਗਨਵਾੜੀ ਵਾਲੇ ਪਾਸੇ ਪੈ ਗਈ ਤੇ ਇਹਨਾਂ ਦੀ ਪ੍ਰਧਾਨ ਬਣ ਗਈ ਤੇ ਸਬਜ਼ਾਰ ਸਬਜ਼ ਤੋਂ ਬਾਅਦ ਇਹ ਵਿਖਾਇਆ ਵੀ ਮੇਰੇ ਕੋਲ 20,000 ਆਂਗਨਵਾੜੀ ਵਰਕਰ ਹੈਗੀਆਂ ਜੀ, ਵੀ ਇਹ ਤਾਂ ਨੇਰੀ ਠਾ ਦੇਣਗੇ, ਤੁਸੀਂ ਤਾਂ ਨੇਰੀ ਲਿਆ ਦੇਣ। ਲੇਕਿਨ ਦਾਨੇ ਵਾਲੀ ਸਾਹਿਬ ਆਪਾਂ ਇਸੇ ਮੰਚ ਤੋਂ ਗੱਲ ਕਰਦੇ ਰਹੇ ਹਾਂ ਵੀ ਜਦੋਂ ਬਕਾਇਦਾ ਤੌਰ ਤੇ ਕਿਸਾਨੀ ਮੋਰਚਾ ਲੱਗਾ ਸੀ ਤੇ ਉੱਥੇ ਬਣੀ ਬਣੀ ਦੀ ਲੱਕੜੀ ਇਕੱਠੀ ਹੋਈ, ਬਿਲਕੁਲ ਬਿਲਕੁਲ, 32 ਪਾਰਟੀਆਂ ਜਿਹੜੀਆਂ ਇਕੱਠੀਆਂ ਸੀ ਉਹ ਉਹਦਾ ਪਿਛੋਕੜ ਕਿਸੇ ਦਾ ਕਾਂਗਰਸ ਨਾਲ ਸੀ, ਕਿਸੇ ਦਾ ਅਕਾਲੀ ਦਲ ਨਾਲ ਸੀ, ਕਿਸੇ ਦਾ ਕਮਿਊਨਿਸਟ ਨਾਲ ਸੀ, ਕਿਸੇ ਹੋਰ ਪਾਰਟੀ ਨਾਲ ਸੀ ਜੀ। ਉਹਨਾਂ ਦੇ ਵਿੱਚੋਂ 16 ਪਾਰਟੀਆਂ ਦੇ ਬਕਾਇਦਾ ਤੌਰ ਤੇ ਜਥੇਬੰਦੀਆਂ ਉਹ ਜਥੇਬੰਦੀਆਂ ਜਿਹੜੀਆਂ 16 ਸੀ ਉਹ ਬਕਾਇਦਾ ਤੌਰ ਤੇ ਕਮਿਊਨਿਸਟ ਨਾਲ ਸੰਬੰਧਿਤ ਸੀ ਜੀ, ਬਾਕੀ 16 ਵੱਖੋ-ਵੱਖਰੀਆਂ ਪਾਰਟੀ ਨਾਲ ਜੁੜੀਆਂ ਸੀਗੀਆਂ। ਉਦੋਂ ਵੀ ਲੋਕਾਂ ਨੇ ਬੜੀ ਚਰਚਾ ਕੀਤੀ ਇਸ ਗੱਲ ਦੀ ਵੀ ਜੇ ਕਿਸਾਨ ਇਸ ਲੈਵਲ ਤੇ ਇਸੇ ਮੰਚ ਤੋਂ ਲੈ ਕੇ ਚੋਣ ਪੰਜਾਬ 'ਚ ਲੜ ਸਕਦੇ ਤੇ ਇੱਥੇ ਹੋਣ ਜਾਂ ਫਿਰ ਜਿੱਤ ਹੋ ਸਕਦੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਆਪਾਂ ਕਿਹਾ ਸੀ ਵੀ ਇਹ ਕੰਮ ਨਹੀਂ ਹੋ ਸਕਦਾ, ਜਦੋਂ ਉਹਨਾਂ ਨੇ ਉੱਥੋਂ ਵਾਪਸ ਪਾ ਤੇ ਇਹਨਾਂ ਨੇ ਜਥੇਬੰਦੀ ਨੇ ਆਪੋ ਆਪਣੇ ਘੋੜਿਆਂ 'ਚ ਵਾਪਸ ਚੱਲ ਜਾਏ। ਬਿਲਕੁਲ ਬਿਲਕੁਲ, ਇਹ ਸਿੰਘ ਪਸਾਉਣ ਵਾਲੇ ਬੰਦੇ ਨੇ, ਸਿੰਘ ਪਸਾਉਣ ਵਾਲੇ ਬੰਦੇ, ਠੀਕ ਹੈ ਜੀ। ਉਸੇ ਤਰ੍ਹਾਂ ਬੀਬੀ ਹਰਗੋਬਿੰਦ ਕੌਰ ਨੇ ਵੀ ਜਿਹੜੇ ਇਹ ਵਿਖਾਇਆ, ਲੇਕਿਨ ਉਹ ਆਂਗਣਵਾੜੀ ਵਰਕਰਾਂ ਜਿਹੜੀਆਂ ਸਿਰਫ ਇਹਦੇ ਕਰਕੇ ਆਂਗਣਵਾੜੀ ਪ੍ਰਧਾਨ ਕਰਕੇ ਜੁੜੀਆਂ ਸੀ, ਨਾ ਕਿ ਪਾਰਟੀ ਕਰਕੇ ਜੀ। ਜਿੰਨੀ ਕੁੱਟ ਇਸ ਬੀਬੀ ਨੂੰ ਅਕਾਲੀ ਸਰਕਾਰ ਵੇਲੇ ਪਈ ਉਨੀ ਤੇ ਸ਼ਾਇਦ ਕਾਂਗਰਸ ਨੇ ਕੁੱਟਿਆ ਉਹਨਾਂ ਨੂੰ, ਬਿਲਕੁਲ ਸਿਆਣੀ ਗੱਲ ਹੈ, ਜਿੰਨੀ ਕੁੱਟ ਪਈ ਇਹਨੂੰ। ਲੇਕਿਨ ਜੇ ਫਿਰ ਵੀ ਉੱਥੇ ਗਈ ਹੈ ਤੇ ਉਹ ਆਂਗਣਵਾੜੀ ਵਰਕਰਾਂ 20,000 ਦੀਆਂ ਬਕਾਇਦਾ ਤੌਰ ਤੇ ਬਿਲਕੁਲ ਨੀ ਜਿਹੜੀਆਂ ਉਹ ਇਹਦਾ ਸਪੋਰਟ ਕਰਨਗੀਆਂ ਸਾਰੀ। ਅਗਲੀ ਗੱਲ ਜੀ, ਜਿਹੜੀ ਮੰਤਰੀ ਬੀਬੀ ਬਲਜੀਤ ਕੌਰ ਨੇ ਕੀ ਕਿਹਾ, ਬੀਬੀ ਬਲਜੀਤ ਕੌਰ ਨੇ ਇਹ ਆਰਡਰ ਕਰ ਦਿੱਤਾ ਵੀ ਜਿਹੜੀਆਂ ਵੀ ਆਮ ਆਂਗਣਵਾੜੀ ਵਰਕਰਾਂ ਜਿਹੜੀਆਂ ਉਹ ਸਰਪੰਚ ਬਣੀਆਂ ਬੈਠੀਆਂ ਵੀ ਮੈਂਬਰ ਪੰਚਾਇਤ ਬਣੀਆਂ, ਫਿਰ ਉਹਨਾਂ ਖਿਲਾਫ਼ ਕਾਰਵਾਈ ਕੀਤੀ ਜਾਵੇ, ਇੱਕ ਟਾਈਮ ਤੇ ਇੱਕੋ ਹੀ ਕੰਮ ਕਰਨਾ। ਬਿਲਕੁਲ ਸਿਆਣੀ ਗੱਲ ਹੈ, ਤਨਖਾਹ ਸਰਕਾਰ ਤੋਂ ਲੈਣੀ ਤੇ ਨਾਲ ਪੋਲਿਟਿਕਸ ਕਰਨੀ। ਉਹਨਾਂ ਨੇ ਬੀਬੀ ਹਰਗੋਬਿੰਦ ਪਰ ਇਸ਼ਾਰਾ ਕਰਤਾ, ਬੀਬੀ ਜੀ ਤੁਸੀਂ ਵੀ ਪ੍ਰਧਾਨ ਨਹੀਂ ਰਹਿ ਸਕਦੇ, ਜਾਂ ਨੌਕਰੀ ਛੱਡ ਕੇ ਇਹ ਪ੍ਰਧਾਨਗੀ ਕਰ ਲਓ ਤੇ ਜਾਂ ਆਂਗਣਵਾੜੀ ਵਰਕ ਦਾ ਕੰਮ ਕਰ ਲਓ ਜੀ ਜੀ। ਇਸ ਕਰਕੇ ਸਰਕਾਰ ਵੀ ਸਖ਼ਤ ਹੋ ਗਈ, ਸਰਕਾਰ ਨੇ ਆਪਣੀਆਂ ਫਾਈਲਾਂ ਖੋਲੀਆਂ ਨੇ ਇਹਦੇ ਵਿੱਚ, ਨਾਲ ਦੀ ਨਾਲ ਖੋਲਣਗੇ ਜੀ, ਉਹ ਤਾਂ ਮਿੰਟ ਮਾਰ ਕੇ ਪੋਲੀਟੀਕਲ ਹੋ ਗਏ ਜੀ। 35 ਬੀਬੀਆਂ ਨੇ ਇਕੱਠੀਆਂ ਹੋ ਕੇ ਉਹਨਾਂ ਕਿਹਾ ਜੀ ਆਹ ਲਓ ਸਾਡੇ ਅਸਤੀਫੇ ਪ੍ਰਧਾਨ ਜੀ, ਸਾਰੇ ਅਸਤੀਫੇ ਤੁਹਾਨੂੰ ਦੇ ਦਿੱਤੇ, ਅਸੀਂ ਜੀ ਭੇਜ ਰਹੀ ਹਾਂ ਤੁਹਾਨੂੰ, ਅਸੀਂ ਬਤੌਰ ਵਰਕਰ ਕੰਮ ਕਰੀ ਹੈ ਅਕਾਲੀ ਦਲ 'ਚ, ਕਿ ਸਾਡਾ ਖੂਨ ਕਾਲੀ, ਸਾਡਾ ਪਿਛੋਕੜ ਕਾਲੀ, ਸਾਡਾ ਪਰਿਵਾਰ ਕਾਲੀ, ਜਿਹੜਾ ਵੀ ਸਾਨੂੰ ਹੁਕਮ ਲਾਓਗੇ ਕਰਾਂਗੇ, ਲੇਕਿਨ ਐਜ਼ ਏ ਵਰਕਰ ਕਰਾਂਗੇ, ਐਜ਼ ਏ ਅਹੁਦੇਦਾਰ ਜੀ। ਇਹ ਸਾਨੂੰ ਇਹ ਸਪਸ਼ਟ ਕਰ ਦਿਓ ਵੀ ਬੀਬੀ ਹਰਗੋਬਿੰਦ ਕੌਰ ਦੇ ਵਿੱਚ ਕੀ ਖਾਸੀਅਤ ਸੀ, ਕਿਹੜਾ ਉਹਨੇ ਮਾਰਕਾ ਮਾਰਿਆ ਅਕਾਲੀ ਦਲ ਵਾਸਤੇ, ਕਿਹੜਾ ਕੰਮ ਕੀਤਾ ਜਿਹਦੇ ਵਾਸਤੇ ਤੁਸੀਂ ਬਕਾਇਦਾ ਤੌਰ ਤੇ ਉਹਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਜੀ, ਬਾਕੀਆਂ ਨੂੰ ਅੱਖੋਂ ਪਰੋਖੇ ਕਰ। ਬੀਬੀ ਪਰਮਜੀਤ ਕੌਰ ਲਾਂਡਾ ਵੁਮਨ ਕਮਿਸ਼ਨ ਦੀ ਚੇਅਰਪਰਸਨ ਰਹੀ ਜੀ, ਬੀਬੀ ਕਿਰਨਜੋਤ ਕੌਰ ਜਿਹੜੀ ਐਸ ਡੀ ਪੀ ਸੀ ਦੀ ਜਨਰਲ ਸੈਕਟਰੀ ਰਹੀ,
ਬੀਬੀ ਮਖਮੈਲਪੁਰ ਕਿੰਨੀਆਂ ਬੀਬੀਆਂ ਹੈਗੀਆਂ ਨੇ ਜਿਹੜੀਆਂ ਪਰਿਵਾਰ ਤਾਂ ਆਪਾਂ ਮੰਨਿਆ ਪਰ ਮੰਨਿਆ ਜੀ ਇਸ ਅਕਾਲੀ ਦਲ ਦੇ ਬਿਲਕੁਲ ਬਕਾਇਦਾ ਤੌਰ ਤੇ ਇਹਨਾਂ ਨੇ ਇੰਨਾ ਕੰਮ ਕੀਤਾ ਤੇ ਉਹਨਾਂ ਨੂੰ ਤੁਸੀਂ ਅੱਖੋਂ ਪਰੋਖੇ ਕਰਕੇ ਜੇ ਕਿਸੇ ਹੋਰ ਨੂੰ ਦਿਓਗੇ ਜ਼ਿੰਮੇਵਾਰੀ ਤੇ ਫਿਰ ਗੜਬੜ ਤਾਂ ਹੋਏਗੀ ਹੋਏਗੀ ਜੀ ਭਾਵੇਂ ਕਿ ਉਹਨਾਂ ਬੀਬੀਆਂ ਨੇ ਅਕਾਲੀ ਦਲ ਨਹੀਂ ਛੱਡਿਆ ਲੇਕਿਨ ਇਹ ਉਹਦਾ ਵਿਰੋਧ ਜ਼ਰੂਰ ਕੀਤਾ ਕਿ ਸਾਨੂੰ ਇਹ ਮਨਜ਼ੂਰ ਨੇ ਜੀ ਤੁਹਾਨੂੰ ਪਤਾ ਹੋਏਗਾ ਕੱਲ ਸੁਨੀਲ ਜਾਖੜ ਹੋਰੀ ਜਿਹੜੀ ਜਦੋਂ ਗਏ ਨੇ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਦੇ ਖਿਲਾਫ਼ ਐਸੀ ਲੋਕਾਂ ਨੇ ਮਜ਼ਾਰਾ ਕੀਤਾ ਜੀ ਕਾਲੇ ਝੰਡੇ ਵਿਖਾਏ ਨੇ ਵੀ ਤੁਸੀਂ ਇੱਥੇ ਕੀ ਲੈਣ ਆਏ ਹੋ ਤੁਸੀਂ ਕਾਂਗਰਸੀ ਹੋ ਕੱਲ ਤੱਕ ਤਾਂ ਤੁਸੀਂ ਸਾਡੇ ਖਿਲਾਫ਼ ਸੀਗੇ ਅੱਜ ਤੁਸੀਂ ਕਿਵੇਂ ਆ ਗਏ ਹੋ ਇਹੀ ਹਾਲ ਬੀਬੀ ਹਰਗੋਬਿੰਦ ਕੌਰ ਦਾ ਹੋਣਾ ਬਿਲਕੁਲ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੀਆਂ ਜਿਹੜੀਆਂ ਬੀਬੀਆਂ ਸਪਸ਼ਟ ਕਰਨਾ ਪਊ ਕਈਆਂ ਨੂੰ ਮੈਸੇਜ ਭੇਜੇ ਕਈਆਂ ਨੂੰ ਆਪ ਫੋਨ ਕੀਤੇ ਬੀਬੀ ਜੀ ਆਪਾਂ ਬਹਿ ਕੇ ਗੱਲ ਕਰ ਲਾਂਗੇ ਕਹਿੰਦੀ ਕਾਹਦੀ ਗੱਲ ਕਰਨੀ ਕਰਨੀ ਹੈ ਗੱਲ ਤਾਂ ਕੀਤੀ ਤੁਸੀਂ ਕੋਈ ਨੀ ਅਸੀਂ ਤੁਹਾਨੂੰ ਪ੍ਰਧਾਨ ਮੰਨ ਲਿਆ ਲੇਕਿਨ ਇਹ ਵੀ ਮੈਂ ਦੱਸ ਦਿਆ ਅੱਜ ਦੀ ਡੇਟ ਤੇ ਸੁਖਬੀਰ ਬਾਦਲ ਦੇ ਖਿਲਾਫ਼ ਕੋਈ ਖਲੋਣ ਨੂੰ ਤਿਆਰ ਨੀ ਅਕਾਲੀ ਦਲ ਚ ਕੋਈ ਵੀ ਖਲੋਣ ਨੂੰ ਤਿਆਰ ਨੀ ਜੇ ਕੋਈ ਖਲੋਣ ਵਾਲਾ ਬੰਦਾ ਹੁੰਦਾ ਨਾ ਉਹਦੇ ਕਦਮ ਉਹਦਾ ਤੇ ਫਿਰ ਸ਼ਾਇਦ ਕੋਈ ਹਾਲਾਤ ਕੁਝ ਹੋਰ ਹੁੰਦੇ ਇਸ ਕਰਕੇ ਸੁਖਬੀਰ ਸਿੰਘ ਬਾਦਲ ਤੇ ਸੰਤੁਸ਼ਟੀ ਜੇ ਅਕਾਲੀ ਦਲ ਦੀ ਵੁਮਨ ਮੈਨੇਜਰ ਨੇ ਪ੍ਰਗਟਾਈ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਛੱਡ ਕੇ ਚਲੇ ਗਏ ਜਿਵੇਂ ਕਾਂਗਰਸੀ ਵੇਖੋ ਜਿਹੜੇ ਕਾਂਗਰਸੀ ਕੈਬਨਿਟ ਸੀਗੀ ਕੈਪਟਨ ਅਮਰਿੰਦਰ ਸਿੰਘ ਦੀ ਉਹ ਅੱਧੀ ਕਿਤੇ ਜ਼ਿਲ੍ਹਾ ਹੀ ਤੁਰੀ ਫਿਰਦੀ ਤੇ ਅੱਧੀ ਜਿਹੜੀ ਭਾਜਪਾ ਚਲੀ ਗਈ ਇਸੇ ਤਰ੍ਹਾਂ ਹੀ ਅਕਾਲੀ ਦਲ ਦਾ ਹਰ ਹੋਣਾ ਜੀ ਆਉਣ ਵਾਲੇ ਦਿਨਾਂ ਚ ਹੋਰ ਰੱਦੋ ਬਦਲ ਹੋਏਗੀ ਹੋਰ ਲੋਕ ਅਕਾਲੀ ਦਲ ਛੱਡ ਕੇ ਜਿਹੜੇ ਆ ਫਿਰ ਭਾਜਪਾ ਜਾਣਗੇ ਜਾਂ ਹੋਰ ਪਾਰਟੀਆਂ ਜਾਣਗੇ ਸੁਖਬੀਰ ਸਿੰਘ ਬਾਦਲ ਜਿਹੜੇ ਆਪ ਹੁਣ ਵਿਦੇਸ਼ ਚਲੇ ਗਏ ਲੇਕਿਨ ਉਹਨਾਂ ਨੂੰ ਪਾਰਟੀ ਦਾ ਫਿਕਰ ਘੱਟ ਆ ਆਪਣੀ ਪ੍ਰਧਾਨਗੀ ਦਾ ਬਹੁਤ ਤੇ ਇੱਧਰ ਕਹਿੰਦੇ ਸੁੱਖ ਦਾ ਸਾਹ ਆ ਗਿਆ ਥੋੜ੍ਹਾ ਜਿਹਾ ਭਗਵੰਤ ਸਿੰਘ ਮਾਨ ਨੂੰ ਧਿਆਨ ਸਿੰਘ ਮੰਡ ਹੋਰਾਂ ਨੇ ਜਿਹੜਾ ਰੁੱਕਾ ਭੇਜਿਆ ਸੀ ਵੀ ਆ ਭਾਈ ਪੇਸ਼ ਹੋ ਅਤੇ ਹੁਣ ਕਹਿੰਦੇ ਵੀ ਧੁਨ ਰਾਹੀਂ ਜਿਹੜਾ ਇਹਨਾਂ ਨੇ ਸਪਸ਼ਟੀਕਰਨ ਭੇਜਤਾ ਉਹ ਕੀ ਸਪਸ਼ਟੀਕਰਨ ਹੈ ਕਹਿੰਦੇ ਅਗਲੀ ਕਾਰਵਾਈ ਰੁੱਕ ਗਈ ਹੈ ਦੇਖੋ ਉਸ ਸਪਸ਼ਟੀਕਰਨ ਬਾਰੇ ਅਜੇ ਕਾਪੀ ਦਿੱਤੀ ਨਹੀਂ ਉਹ ਕਹਿੰਦੇ ਤੇ ਵਿਚਾਰ ਕਰਕੇ ਦੱਸਾਂਗੇ ਅੱਛਾ ਜੀ ਪਹਿਲੀ ਗੱਲ ਤੇ ਮੈਂ ਇਸੇ ਬਾਜ ਤੋਂ ਪਹਿਲੇ ਦਿਨ ਕਿਹਾ ਸੀ ਕਿ ਧਿਆਨ ਸਿੰਘ ਮੰਡ ਨੇ ਕੋਈ ਸਰਕਾਰ ਤੋਂ ਦੋ ਚਾਰ ਕੰਮ ਕਰਾਉਣੇ ਹੋਣੇ ਜਿਹੜਾ ਇਹਨਾਂ ਇਹ ਪੰਗਾ ਪਾ ਕੇ ਜੀ ਬਿਲਕੁਲ ਸਹੀ ਗੱਲ ਹੈ ਔਰ ਮੈਂ ਇਹਨਾਂ ਦੀ ਪ੍ਰੈਸ ਕੌਨ ਦੇ ਵਿੱਚ ਕਿਹਾ ਸੀ ਵੀ ਤੁਸੀਂ ਇੱਕ ਪਤਿਤ ਨੂੰ ਕਿਸ ਕਿਹਨਾਂ ਨਿਯਮਾਵਲੀ ਦੇ ਤਹਿਤ ਸੱਦ ਰਹੇ ਹੋ ਤੁਸੀਂ ਪਤਿਤ ਨੂੰ ਤੁਸੀਂ ਤਾੜਨਾ ਕਰ ਸਕਦੇ ਹੋ ਉਹਦੇ ਖਿਲਾਫ਼ ਕਾਰਵਾਈ ਕਰ ਸਕਦੇ ਹੋ ਲੇਕਿਨ ਤੁਸੀਂ ਬਤਾ ਨਹੀਂ ਸਕਦੇ ਕਹਿੰਦੇ ਜੀ ਮੈਂ ਜਦੋਂ ਮੈਨੂੰ ਪੁੱਛੂਗਾ ਤਾਂ ਮੈਂ ਪੁੱਛਣ ਦੇ ਮੈਂ ਦੱਸੋ ਜਵਾਬ ਦਿਓ ਕੋਈ ਜਵਾਬ ਨਹੀਂ ਸੀ ਕੋਲੇ ਹੈਗਾ ਇਸ ਕਰਕੇ ਇਹ ਇੱਕ ਸਾਜਿਸ਼ ਕਹਿ ਲਈ ਜੋ ਮਰਜ਼ੀ ਕਹਿ ਲਈਏ ਰਲੀ ਮਿਲੀ ਸਾਰਾ ਕੰਮ ਹੈਗਾ ਮੈਂ ਪਹਿਲਾਂ ਕਹਿਤਾ ਬੁਲਾ ਲਓ ਨਹੀਂ ਆਏ ਨਹੀਂ ਆਏ ਹੁਣ ਚਿੱਠੀ ਭੇਜਤੀ ਹੈ ਚਿੱਠੀ ਤੇ ਫਿਰ ਕੰਮ ਲਟਕਦਾ ਰਹੇਗਾ ਅਗਲੀ ਫਿਰ ਪ੍ਰੈਸ ਨੂੰ ਕਹਿਣਗੇ ਜਿਹਨੇ ਆਹ ਚਿੱਠੀ ਭੇਜੀ ਇਹਨਾਂ ਨੂੰ ਇਹ ਲਿਖ ਕੇ ਭੇਜਿਆ ਤੁਸੀਂ ਆਹ ਕਰੋ ਜੀ ਤੁਸੀਂ ਕਿਉਂ ਨਹੀਂ ਆਉਂਦੇ ਇਹ ਕੰਮ ਏਦਾਂ ਚੱਲਦਾ ਰਹੇ ਕੰਮ ਦੋ ਚਾਰ ਕਰਾਉਣੇ ਉਹਨੇ ਮਨ ਸਭ ਕਰਾ ਲੈਣਗੇ ਜੀ ਬਾਕੀ ਉਹਦੇ ਚ ਹੋਰ ਕੁਛ ਨਹੀਂ ਹੈਗਾ ਅੱਜ ਕਹਿ ਦਿੱਤਾ ਉਹਨਾਂ ਨੇ ਵੀ ਪਹਿਲੀਆਂ ਦੋ ਵਾਰੀ ਬੁਲਾਇਆ ਸੀ ਇੱਕ ਨਾ ਅਕਾਲ ਤਖ਼ਤ ਦੀ ਪਰੰਪਰਾ ਵਾ ਜੀ ਤਿੰਨ ਮੌਕੇ ਇਹ ਦਿੰਦੇ ਨੇ ਹਮੇਸ਼ਾ ਹਰ ਇੱਕ ਵਿਅਕਤੀ ਜਿਹੜੇ ਬੰਦੇ ਖਿਲਾਫ਼ ਕਾਰਵਾਈ ਕਰਨੀ ਤਿੰਨ ਵਾਰੀ ਉਹਨੂੰ ਬਕਾਇਦਾ ਤੌਰ ਤੇ ਫੋਨ ਤੇ ਵੀ ਇਨਫੋਰਮ ਕਰਦੇ ਉਹਨੂੰ ਪੱਤਰ ਵੀ ਭੇਜਦੇ ਆ ਈਮੇਲ ਵੀ ਭੇਜਦੇ ਜੀ ਜੋ ਪਹਿਲੀ ਵਾਰੀ ਨੂੰ ਹੁੰਦਾ ਫਿਰ ਦੂਜੀ ਵਾਰੀ ਤੇ ਤੀਜੀ ਵਾਰੀ ਕਹਿੰਦੇ ਭਾਈ ਆਖਰੀ ਮੌਕਾ ਜੇ ਤੂੰ ਐਦਕੀ ਨਾ ਆਇਓ ਤੇ ਫਿਰ ਤੇਰੇ ਖਿਲਾਫ਼ ਮਰਿਆਦਾ ਅਨੁਸਾਰ ਕਾਰਵਾਈ ਕੀਤੀ ਜਾਊ ਇਹ ਵੀ ਤੀਸਰਾ ਮੌਕਾ ਸੀ ਭਗਵੰਤ ਮਾਨ ਹੋਰਾਂ ਨੇ ਵੀ ਜੇ ਤੁਸੀਂ ਐਦਕੀ ਨਾ ਆਏ ਤੁਹਾਡੇ ਖਿਲਾਫ਼ ਮਰਿਆਦਾ ਅਨੁਸਾਰ ਕਾਰਵਾਈ ਕੀਤੀ ਜਾਊ ਤੇ ਐਦਕੀ ਉਹਨਾਂ ਕੋਈ ਆਪਣਾ ਤਰੁੱਕਾ ਜਿਹਾ ਭੇਜ ਦਿੱਤਾ ਵਾ ਸਰਵਣ ਸਿੰਘ ਧੁੰਨ ਭਿੱਖੀਵਿੰਡ ਤੋਂ MLA ਨੇ ਉਹਨਾਂ ਨੂੰ ਇੱਥੇ MLA ਵੀ ਕੋਈ ਲੱਗਿਆ ਪੰਜਾਬ ਦੇ ਚੋਰ ਜੀ ਉਹਦੇ ਰਾਹੀਂ ਇੱਕ ਰੁੱਖਾ ਭੇਜਤਾ ਰੁੱਕੇ ਤੇ ਕੀ ਲਿਖਿਆ ਇਹਦੀ ਪਤਾ ਨਾ ਰੁੱਖਾ ਸਾਨੂੰ ਵਿਖਾਇਆ ਤੇ ਨਾ ਦੱਸਿਆ ਇੰਨੀ ਗੱਲ ਕਹਿਤੀ ਆ ਕਿ ਉਹਨਾਂ ਆਪਣਾ ਸਪਸ਼ਟੀਕਰਨ ਦਿੱਤਿਆ ਵੇ ਇਹਦੇ ਚ ਪੰਜ ਸਿੰਘ ਸਾਹਿਬ ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਿੱਤੀ ਕਿ ਉਹ ਰੁੱਖਾ ਕੀ ਹੈਗਾ ਜੀ ਜੀ ਲੇਕਿਨ ਗੱਲ ਫਿਰ ਉੱਥੇ ਆਉਂਦੀ ਹੈ ਮੰਡ ਸਾਹਿਬ ਕੁੜੀਆਂ ਵਾਹੀਆਂ ਅਕਾਲ ਤਖ਼ਤ ਦੀਆਂ ਮਰਿਆਦਾ ਜਿਹੜੀਆਂ ਬਚੀਆਂ ਉਹ ਬਚੀਆਂ ਰਹਿਣ ਬਿਲਕੁਲ ਤੁਹਾਨੂੰ ਤੇ ਅਗਲਿਆ ਲਾਂਭੇ ਕਰਕੇ ਪੰਜ ਮੈਂਬਰ ਹੀ ਆਪਣੀ ਹਰਿਆਵਾਰਾ ਕਮੇਟੀ ਵੀ ਬਣਾ ਲਈ ਤੁਸੀਂ ਫਿਰ ਵੀ ਆਪਣੇ ਆਪ ਨੂੰ ਕਹਿੰਦੇ ਵੀ ਜਥੇਦਾਰ ਆ ਮੈਂ ਤਾਂ ਜੀ ਬਿਲਕੁਲ ਸਿਆਣੀ ਗੱਲ ਹੈ ਜੀ ਪਰ ਉੱਧਰ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਕਹਿੰਦੇ ਯੂਨੀਅਨ ਹੋ ਗਈ ਬਣ ਗਈਆਂ ਨੇ ਕਹਿੰਦੇ ਤੇ ਇਹ ਕਹਿੰਦੇ ਇੱਕ ਦੂਜੇ ਪਿੱਛੇ ਡਾਂਗਾ ਖਿੱਚੀ ਫਿਰਦੇ ਨੇ ਵੇਖੋ ਇਹ ਗੁਰਿੰਦਰ ਸਿੰਘ ਭੋਮਾ ਜਿਹੜਾ ਪ੍ਰਧਾਨ ਬਣਾਇਆ ਨਾ ਜੀ ਪਹਿਲੀ ਗੱਲ ਤੇ ਸ਼੍ਰੋਮਣੀ ਕਮੇਟੀ ਕਿਸੇ ਯੂਨੀਅਨ ਦਾ ਜਾਂ ਇਹੋ ਜਿਹੀ ਜਥੇਬੰਦੀ ਦਾ ਕੰਮ ਕੋਈ ਨਹੀਂ ਹੈਗਾ ਕੰਮ ਨਹੀਂ ਹੈ ਕੰਮ ਨਹੀਂ ਹੈ
चरणजीत सिंह जसोवाल ने पहला अखंड पाठिया की जथेबंदी बनाई जी। चरणजीत केड़ा जसोवाल कौन आ? ये दमदीप टकसाल का बंदा ते श्रोमणी गुरुद्वारा प्रबंधक कमेटी का मैंबर आ लुधियाने। थोड़ा जिहा है भी तिखा जी, हुण थोड़ा जिहा घटिया वा क्योंकि हुण एसजीपीसी ते उहनां दी आपस में लगन लग पई। पिछे जिहने उत्थे मंदारे नूं मारे एसजीपीसी दे खिलाफ, बीबी किरण जोत दे अगो जिहड़ा माइक चुकिया सी इहने चुकिया सी बंदे नूं, तैनूं बोलण नहीं जाणा। अच्छा अच्छा अच्छा, गुंडागर्दी भी कर ली दी इहने, कर ले रखे वे असीं मूंह बन के जी जी। हुण उत्थे बकायदा तौर ते अखंड पाठी उहनां अपनी यूनियन बना ली, जदों कोई गल आउंदी उह इकट्ठे होके उत्थे बहि के सतनामा ही जाप करदे, फोटो लवा के वार्षल दित्ती ऐसी ऐसी किसी खिलाफ सी रोस प्रगट कर जी। रोस प्रगट की खबर छुटदी ऐसी भी चालू हो जाती। हुण बकायदा तौर से एस जी पी सी का निजाम इन्ना क कमजोर हो गया वा कि 1200 के करीब मुलाजम जिहड़े हुण तक जिहड़ी जथेबंदी बनाई ना श्रोमणी गुरुद्वारा प्रबंधक कमेटी मुलाजम यूनियन जी, वो रजिस्टर भी हो गई है। और रजिस्टर कौन तो बाद गुरिंदर सिंह भोमा प्रधान बनाए ते इन्हां दे दो अहुदेदार दो व्यक्ति इन्हां ने बकायदा तौर से जिहड़े सी आ झूठ कपड़े च पा के ते उन्हां दे तबादले करदे सी पंजाब तों बाहर जी। ਉਹਦੇ ਵਿੱਚੋਂ ਇੱਕ ਨੇ ਜਦੋਂ ਇੰਨੀ ਗੱਲ ਕਹੀ ਵੀ ਭਾਈ ਤੁਸੀਂ ਮੇਰਾ ਮਾਮਲਾ ਕਹੀ ਵੀ ਹੱਥ ਕੀਤਾ ਜੀ ਤੁਸੀਂ ਪਹਿਲਾਂ, ਕਹਿੰਦੇ ਗਲਤੀ ਹੋਈ ਹੈ ਫਲਾਣੇ ਨਾਂ ਲਿਖਣਾ ਸੀ ਤੇਰਾ ਲਿਖੇ ਗਿਆ ਤੂੰ ਸਵੇਰੇ ਆ ਜੀ ਪੁੱਛਦਾ ਜੀ। ਅੱਜ ਇਹ ਘੱਟੋ ਘੱਟ 300-400 ਬੰਦਾ ਇਕੱਠਾ ਹੋਇਆ ਤੇ ਜਾ ਕੇ ਸੈਕਟਰੀ ਨੂੰ ਮਿਲਿਆ। ਸੈਕਟਰੀ ਨੂੰ ਮਿਲਣ ਤੋਂ ਬਾਅਦ ਉਹਨੂੰ ਕਿਹਾ ਜੀ ਆਹ ਸਾਡੀਆਂ ਮੰਗਾਂ ਹੈਗੀਆਂ, ਸਾਡੀਆਂ ਮੰਗਾਂ ਪ੍ਰਵਾਨ ਕਰੋ, ਨਹੀਂ ਕਰੋਗੇ ਤੇ ਫਿਰ ਜਥੇਬੰਦੀ ਉਹ ਕਰਦੀ ਕਰੇਗੀ ਆਪਣਾ ਜੀ। ਉਹਨਾਂ ਨੇ ਉਹ ਦੋ ਜਿਹੜੀਆਂ ਬਦਲੀਆਂ ਕੀਤੀਆਂ ਸੀ ਦੋਵੇਂ ਰੱਦ ਕਰ। ਮੈਂ ਖਬਰ ਲਾਤੀ ਫੇਸਬੁੱਕ ਤੇ ਵੀ ਪਾਤੀ, ਉਹਨਾਂ ਨੇ ਦਬਾਅ ਪਾਇਆ ਭਾਈ ਤੁਸੀਂ ਖਬਰ ਰੋਕੋ, ਖਬਰ ਕਿਹੜੀ ਲੱਗੀ ਜਾਂਦੀ ਹੈ, ਖਬਰ ਤੇ ਜੀ ਸਾਹਮਣੇ ਆਉਣੀ ਉਹੀ ਲਾਉਣੀ ਹੈ। ਉਹਦਾ ਪ੍ਰਧਾਨ ਦਾ ਮੈਨੂੰ ਫੋਨ ਆਉਂਦਾ ਵੇ ਭਾਜੀ ਉਹ ਤੇ ਗੱਲਾਂ ਹੋਈਆਂ ਨੀ, ਮੈਂ ਕਿਹਾ ਮੈਨੂੰ ਇਹ ਦੱਸ ਤੁਸੀਂ ਕਿਹਾ ਅਸੀਂ 12 ਲੱਖ ਨਹੀਂ ਦੇਣਾ, ਤੁਹਾਡੇ ਬੰਦੇ ਨੇ ਕਿਹਾ ਦਿਆਂਗੇ ਜੇ ਕੋਈ ਬੰਦਾ ਸਾਡਾ ਇੱਥੇ ਡਿਊਟੀ ਕਰਦਾ ਮਰਜੂ ਸਾਡੇ ਕੋਲ ਪੜ੍ਹ ਨਹੀਂ ਗਏ, ਤੋ ਠੀਕ ਨਾ ਦਿਓ ਕੋਈ ਗੱਲ ਨੀ, ਮੈਨੂੰ ਸੁਪਨਾ ਤੋਂ ਕੋਈ ਆਇਆ ਨੀ, ਤੁਹਾਡੇ ਬੰਦਿਆਂ ਗੱਲ ਦੱਸੀ, ਮੈਂ ਆਪਣੇ ਲੈਵਲ ਤੇ ਖਬਰ ਲਾਈ ਹੈ ਤੁਹਾਡਾ ਉਹ ਚ ਕੋਈ ਜ਼ਿਕਰ ਨਹੀਂ ਕੀਤੇ, ਇੰਨੀ ਗਲਤ ਵੀ ਉਹਦਾ ਪ੍ਰਧਾਨ ਫਲਾਣਾ ਹੈਗਾ ਜੀ। ਹੁਣ ਇਹਨਾਂ ਨੇ ਦੋ ਬੰਦੇ ਉੱਥੋਂ ਬਕਾਇਦਾ ਤੌਰ ਤੇ ਜੇ ਅੱਜ ਉਹਦੇ ਆਪਣੇ ਬਦਲੀਆਂ ਰਖਾ ਲਈਆਂ ਤੇ ਕੱਲ ਨੂੰ ਚੋਰੀ ਸਖਤੀ ਕਰਨਗੇ। ਜੇ 1200 ਬੰਦਿਆਂ ਦੀ ਯੂਨੀਅਨ ਬਣ ਚੁੱਕੀ ਹੈ ਤੇ ਇਹਨਾਂ ਨੂੰ ਵੇਖ ਕੇ ਹੁਣ ਬਾਕੀ ਬੰਦੇ ਜਿਹੜੇ ਮੁਲਾਜ਼ਮ ਰਹਿ ਕੇ ਉਹ ਵੀ ਬਕਾਇਦਾ ਤੌਰ ਤੇ ਮੈਂਬਰ ਬਣਨਗੇ ਜੀ। ਇਸ ਕਰਕੇ ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਧਾਰਮਿਕ ਜੇ ਜਥੇਬੰਦੀ ਹੈ, ਜੇ ਮੈਂ ਇਸ ਕਰਕੇ ਲਫ਼ਜ਼ ਪੜਦਾ ਵੀ ਸ਼੍ਰੋਮਣੀ ਕਮੇਟੀ ਧਾਰਮਿਕ ਹੈਗੀ ਕਿ ਨਹੀਂ ਹੈਗੀ, ਹੈਗੀ ਕਿ ਨਹੀਂ ਹੈਗੀ, ਠੀਕ ਹੈ ਨਾ ਜੀ। ਬਿਲਕੁਲ, ਸੁੱਚਾ ਸਿੰਘ ਲੰਗਾਹ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਦਾ ਜ਼ਿਲ੍ਹਾ ਜਥੇਦਾਰ ਵੀ ਰਿਹਾ ਘੱਟੋ ਘੱਟ 25 ਸਾਲ ਤੇ ਸੁੱਚਾ ਸਿੰਘ ਲੰਗਾਹ MLA ਵੀ ਰਿਹਾ, ਸੁੱਚਾ ਸਿੰਘ ਲੰਗਾਹ ਮਨਿਸਟਰ ਵੀ ਰਿਹਾ ਤੇ ਸੁੱਚਾ ਸਿੰਘ ਲੰਗਾਹ SGPC ਮੈਂਬਰ ਵੀ ਰਿਹਾ। ਹੁਣ ਆਪ ਹਿਸਾਬ ਲਾ ਲੈਣ ਵੀ ਉਹ ਧਾਰਮਿਕ ਜਥੇਬੰਦੀ ਹੈਗੀ ਕਿ ਨਹੀਂ। ਸੇਵਾ ਸਿੰਘ ਸ਼ੇਖਵਰਾ ਮਨਿਸਟਰ ਵੀ ਰਿਹਾ, MLA ਵੀ ਰਿਹਾ, SGPC ਮੈਂਬਰ ਵੀ ਰਿਹਾ ਜੀ। ਬੀਬੀ ਜਗੀਰ ਕੌਰ ਦੀ ਗੱਲ ਕਰ ਲਓ, SGPC ਦੀ ਪ੍ਰਧਾਨ ਵੀ ਰਹੀ ਆ, ਮਨਿਸਟਰ ਵੀ ਰਹੀ ਆ, MLA ਵੀ ਰਹੀ ਜੀ। ਇਹ ਹੁਣ ਉਹ ਫੈਸਲਾ ਕਰਨਾ ਵੀ ਧਾਰਮਿਕ ਜਥੇਬੰਦੀ ਹੈ ਜਾਂ ਸਿਆਸੀ ਜਥੇਬੰਦੀ। ਹੁਣ ਉਹਨਾਂ ਨੇ 1200 ਬੰਦਿਆਂ ਦੀ ਭਰਤੀ ਕਰ ਲਈ ਆ, ਉਹ ਆਉਣ ਵਾਲੇ ਸਮੇਂ ਜਦੋਂ ਵੀ SGPC ਕਿਸੇ ਮੁਲਾਜ਼ਮ ਨਾਲ ਕਾਰਵਾਈ ਕਰੇਗੀ ਤੇ ਉਹ ਇਕੱਠੇ ਹੋ ਕੇ ਰੌਲਾ ਪਾਉਣਗੇ ਤੇ SGPC ਬਿਲਕੁਲ ਫਿਰ ਨਿਬੜਨਾ ਵਾਲਾ ਕੰਮ ਕਰੇ ਜੀ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਸਾਰੇ ਸਾਡੇ ਜਿਹੜੇ ਜੁੜੇ ਵੀਰ ਸੱਜਣ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਜੀ, ਤੁਸੀਂ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਦੇ ਉੱਤੇ ਕਮੈਂਟ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ। ਅਤੇ ਹੁਣ ਅਸੀਂ ਪੰਜਾਬ ਦੀ ਅਹਿਮ ਜਿਹੜੀ ਗੱਲ ਹੈ, ਪੰਜਾਬ ਘਿਰ ਗਿਆ ਜੀ, ਰਾਵੀ ਵੀ ਖੜ੍ਹਾ ਹੋ ਗਿਆ ਪੂਰੀ ਤਰ੍ਹਾਂ ਨਾਲ, ਉਛਾਲ 'ਤੇ ਹੈ, ਇੱਧਰ ਘੱਗਰ ਸਾਹ ਨਹੀਂ ਲੈਣ ਦਿੰਦੀ, ਤੁਰਲ ਤੁਰਲ ਕਰਦਾ ਪਾਣੀ, ਗਿੱਠ ਗਿੱਠ ਉੱਚਾ ਪਾਣੀ ਐਂ ਤੁਰਿਆ ਆਉਂਦਾ ਖੇਤਾਂ 'ਚ ਹਾੜੇ ਮਾਰਦਾ, ਅਤੇ ਬਿਆਸ 'ਤੇ ਵੀ ਪਾਣੀ ਛੱਡਤਾ। ਮੇਰਾ ਖਿਆਲ ਹੈ ਰੱਬ ਮਿਹਰ ਕਰੇ। ਜਿੱਥੋਂ ਤੱਕ ਗੱਲ ਆ ਜੀ ਪਾਣੀ ਦੀ ਜੀ, ਪਾਣੀ ਦੇ ਵਿੱਚ ਲਗਭਗ ਹੁਣ ਤੱਕ ਪਹਿਲਾਂ 10 ਸੀ ਫਿਰ 14 ਹੋਏ, ਹੁਣ ਸਾਡੇ 19 ਜ਼ਿਲ੍ਹੇ ਡੁੱਬ ਚੁੱਕੇ ਜੀ। ਅਭੀ ਪੰਜਾਬ ਡੁੱਬ ਗਿਆ ਜੀ, ਸਿੱਧੀ ਗੱਲ ਕਰੀਏ ਪੰਜਾਬ ਡੁੱਬ ਗਿਆ, ਪੰਜਾਬ ਡੁੱਬ, ਪੰਜਾਬ ਡੁੱਬ ਗਿਆ। ਅੱਜ ਜਿਸ ਤਰੀਕੇ ਦਾ ਪਾਣੀ ਛੱਡਿਆ ਗਿਆ ਵਾ ਰਣਜੀਤ ਸਾਗਰ ਡੈਮ ਤੋਂ, ਉਹਦੇ ਵਿੱਚ ਰਾਵੀ ਵੀ ਕਿਤੋਂ ਟੁੱਟ ਸਕਦੀ ਹੈ ਜੀ, ਰਾਵੀ 'ਚ ਕਿਤੋਂ ਪਾੜ ਪੈ ਸਕਦਾ। ਬਕਾਇਦਾ ਤੌਰ ਤੇ ਅਨਾਊਂਸਮੈਂਟ ਹੋ ਰਹੀ ਹੈ ਵੀ ਜਿਹੜੇ ਲਾਗੇ ਲਾਗੇ ਪਿੰਡ ਉਹ ਖਾਲੀ ਕਰਕੇ ਪਿੱਛੇ ਆ ਜਾਓ। ਆ ਜਿਹੜਾ ਜੀ ਉਤਲੇ ਪਾਸੇ ਜਦੋਂ ਪਠਾਨਕੋਟ ਤੋਂ ਜਾਂਦੇ ਆ ਨਾ ਜੀ, ਜਿਹੜੇ ਪਾਸੇ ਵੱਧ ਮਾਈਨਿੰਗ ਹੁੰਦੀ ਆ, ਢੇਰੀਆਂ ਢੂਰੀਆਂ ਅਤੇ ਹੋਰ,
ਉੱਥੇ ਤਾਂ ਲੈ ਗਿਆ ਜੀ ਲੱਖੋਂ ਪਿੰਡਾਂ ਨੂੰ ਆ ਗਈਆਂ ਵੀਡੀਓਸ। ਹਾਂ ਜੀ ਜੀ। ਅੱਛਾ ਦੂਸਰੀ ਚੀਜ਼ ਤੁਹਾਨੂੰ ਪਤਾ ਹੋਏਗਾ, ਚਾਰ ਪੰਜ ਦਿਨ ਪਹਿਲਾਂ ਜਿਹੜੇ ਗੁਰਜੀਤ ਸਿੰਘ ਰਾਣਾ ਦੇ ਬੇਟੇ ਹੈਗੇ ਨੇ ਇੰਦਰ ਪ੍ਰਤਾਪ ਸਿੰਘ ਰਾਣਾ, ਉਹਨਾਂ ਨੇ ਬਕਾਇਦਾ ਤੌਰ ਤੇ ਇੱਕ ਸਤਲੁਜ ਦਾ ਬੰਧ ਤੋੜਤਾ ਬਿਆਸ ਦਾ। ਉਹ ਤੋੜਿਆ ਇਸ ਕਰਕੇ ਬਿਆਸ ਪਾਣੀ ਘੱਟ ਸੀ, ਪਿੰਡਾਂ ਜ਼ਿਆਦਾ ਸੀ, ਵੀ ਇਹ ਬੰਧ ਤੋੜ ਦਿਓ ਪਾਣੀ ਜਿਹੜਾ ਵਾਪਸ ਜਿਹੜਾ ਬਿਆਸ ਚੱਲ ਜੀ। ਉਹਨਾਂ ਨੂੰ ਆ ਕੇ ਐਸ ਡੀ ਐਮ ਨੇ ਸੁਚੇਤ ਵੀ ਕੀਤਾ ਇਹ ਬੰਨ੍ਹ ਨਾ ਤੋੜੋ, ਜੇ ਇਹ ਬੰਨ੍ਹ ਤੋੜਤਾ ਪਿੱਛੋਂ ਪਾਣੀ ਜ਼ਿਆਦਾ ਆ ਗਿਆ ਫਿਰ ਕੀ ਕਰੋਗੇ। ਲੇਕਿਨ ਉਹ ਨਹੀਂ ਟਲੇ, ਉਹ ਵਿਦੇਸ਼ ਚ ਬੈਠੇ ਸੀ, ਵਿਦੇਸ਼ ਤੋਂ ਸਪੈਸ਼ਲ ਤੋੜਨ ਵਾਸਤੇ ਆਏ, ਤੋੜ ਦੇ ਕੋਈ ਗੱਲ ਨੀ, ਜੇਸੀਬੀ ਬਣਾਈ ਮੰਗਾਈ ਤੇ ਤੋੜਤਾ। ਹੁਣ ਕੀ ਹੋਇਆ, ਅੱਜ ਬਕਾਇਦਾ ਤੌਰ ਤੇ ਬਿਆਸ ਦੇ ਵਿੱਚ 30,000 ਕਿਊਸਿਕ ਪਾਣੀ ਛੱਡ ਦਿੱਤਾ। ਦੱਸੋ ਜਿਹੜਾ ਪਹਿਲਾਂ ਛੱਡਿਆ ਸੀ, ਮੈਂ ਪਹਿਲੇ ਦਿਨ ਇੱਕ ਦਿਨ ਗੱਲ ਕੀਤੀ ਸੀ ਤੇ ਸਾਡਾ ਇੱਕ ਰਿਆੜੀ ਵਾਲਾ ਮੈਨੂੰ ਕਹਿੰਦਾ ਜੀ ਵੇਖੋ ਫਲਾਣਾ ਤੇ ਕਲਕਾ ਕਿ ਕੋਈ ਖੋਲਿਆ ਆਪਣਾ ਜਿਹੜਾ ਕੋਈ ਫਲਾਡੀ ਗੇਟ ਖੋਲੇ ਨੀ, ਮੈਂ ਪਾਣੀ 2,00,000 ਕਿਊਸਿਕ ਪਾਣੀ ਕਿੱਥੋਂ ਆ ਗਿਆ। ਆਖਿਰਕਾਰ ਖੋਲੇ ਚ ਪਾਣੀ ਕਿੱਥੋਂ ਆਇਆ ਨਾ ਜੀ। ਦੂਸਰੀ ਚੀਜ਼ ਹੁਣ ਜੇ ਬਿਆਸ ਚ ਪਾਣੀ ਆ ਗਿਆ ਤਾਂ ਉਹ ਬਿਆਸ ਚ ਪਾਣੀ ਆਉਣ ਤੇ ਫਿਰ ਪਿੰਡਾਂ ਵੱਲ ਜਾ ਰਿਹਾ ਤੇ ਹੁਣ ਉਸੇ ਨੂੰ ਬੰਨ ਨੂੰ ਬੰਨ ਰਹੇ ਨੇ। ਹਾਲੀ ਕੇ ਉਹਨਾਂ ਦੇ ਐਮ ਐਲ ਏ ਸਾਹਿਬ ਤੇ ਪਰਚਾ ਵੀ ਦਰਜ ਕਰਤਾ ਸਰਕਾਰ ਨੇ ਵੀ ਇਹਨਾਂ ਨੇ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਜੀ। ਲੇਕਿਨ ਤੁਹਾਨੂੰ ਜਦੋਂ ਪ੍ਰਸ਼ਾਸਨ ਨੇ ਪਹਿਲਾਂ ਜੋ ਰੋਕਿਆ ਸੀ ਵੀ ਆਹ ਜਿਹੜਾ ਪਾਣੀ ਆ ਅੱਜ ਦੀ ਕੱਲ ਤੱਕ ਘੱਟ ਜਾਊਗਾ, ਤੁਸੀਂ ਨਾ ਕਰੋ, ਤੁਸੀਂ ਆਪਣੀ ਮਰਜ਼ੀ ਕੀਤੀ, ਹੁਣ ਦੱਸੋ ਕੀ ਕਰੋਗੇ, ਤੁਹਾਡੇ ਤੋਂ ਬੰਦ ਬਦਲਾ ਨੀ ਹੋ। ਕਿੰਨੇ ਕੁ ਅਲੱਗ ਅਲੱਗ ਬੰਦੇ ਤੁਸੀਂ ਉੱਥੇ ਜੀ, ਜਾਣ ਬੁੱਝ ਕੇ ਤੁਸੀਂ ਕਿਉਂ ਡੋਬਦੇ ਹੋ ਲੋਕਾਂ ਨੂੰ। ਇਸ ਕਰਕੇ ਦੂਸਰੀ ਚੀਜ਼ ਜੀ, ਜਿਹੜੇ ਫਲੱਡ ਗੇਟ 10 ਦੇ 10 ਖੋਲੇ ਸੀ ਉਹਨਾਂ ਬੰਦ ਕਰਤੇ ਪਾਕਿਸਤਾਨ। ਅੱਛਾ ਜੀ, ਉਹ ਕਰਤੇ ਬੰਦ, ਪਹਿਲਾਂ 4 ਖੋਲੇ ਸੀ ਫਿਰ 10 ਖੋਲੇ ਸੀ, 10 ਦੇ 10 ਬੰਦ ਕਰਤੇ, ਕੋਈ ਪਾਣੀ ਪਿੱਛੋਂ ਘਟ ਗਿਆ ਸੀ। ਪਰ ਇਹ ਵੀ ਉਹਨਾਂ ਦੀ ਬਹਾਦਰੀ ਸੀ ਵੀ ਚਲੋ ਠੀਕ ਹੈ, ਜੇ ਤੁਹਾਡੇ ਪਾਣੀ ਜ਼ਿਆਦਾ ਆ ਗਿਆ ਤੇ ਅਸੀਂ ਖੋਲ ਦਿੰਦੇ, ਜੇ ਨਾ ਖੋਲਦੇ ਤੇ ਵਾਕਈ ਜਿਹੜਾ ਜਿੰਦਾ ਖੁੰਦਾ ਪੰਜਾਬ ਦੇ ਹੈਗਾ ਸਰ, ਇਹ ਵੀ ਡੁੱਬ ਜਾਣਾ ਸੀਗਾ। ਇਸ ਕਰਕੇ ਗੱਲਾਂ ਸਾਡੇ ਜਿਹੜੀਆਂ ਹੈਗੀ, ਘੱਗਰ ਦਰਿਆ, ਘੱਗਰ ਦਰਿਆ ਦੇ ਵਿੱਚ ਉਹ ਜਿਹੜਾ ਪਾੜ ਉਹ ਜ਼ਿਆਦਾ ਪਾੜ ਪੈ ਗਿਆ ਜੀ, ਮੇਰੇ ਖਿਆਲ ਸੈਂਕੜੇ ਇੱਕ ਜਿਹੜੀ ਉਹ ਜ਼ਮੀਨ ਜਿਹੜੀ ਉਹ ਜਿਹੜੀ ਉਹ ਪਾਣੀ ਭਰ ਗਾਰ ਥੱਲੇ ਆ ਗਈ ਜੀ। ਆਪਣੇ ਉਹ ਬੈਣੀਪਾਲ ਸਾਹਿਬ ਨੇ, ਮੇਜਰ ਬੈਣੀਪਾਲ ਜਿਹੜੇ ਆਪਣੇ ਤਹਿਸੀਲਦਾਰ ਸੀਗੇ ਲੁਧਿਆਣੇ ਵਾਲੇ ਜੀ ਜੀ ਜੀ, ਉਹਨਾਂ ਦਾ ਖੇਤ ਜਮਾ ਸ਼ੰਭੂ ਬਾਰਡਰ ਤੇ ਹੈ ਜੀ। ਉੱਥੇ ਮੇਰੀ ਕੱਲ ਗੱਲ ਹੋਈ, ਮੈਂ ਕੀ ਹਾਲਾ, ਕਹਿੰਦਾ ਬਈ 4 ਫੁੱਟ ਗਾਰਾ ਚੜ ਗਿਆ ਕਹਿੰਦਾ, ਅੱਗੇ ਕਹਿੰਦਾ ਜਦੋਂ ਉਹ ਪੰਚਕੂਲੇ ਵਾਲਾ ਬੰਨ ਨੀ ਨਾ ਬਣਿਆ ਸੀ, ਕਹਿੰਦਾ ਹੜ੍ਹ ਤਾਂ ਆਉਂਦੇ ਸੀ ਹਰ ਵਾਰੀ, ਕਹਿੰਦਾ ਅੱਗੇ ਕਹਿੰਦਾ 2-2.5 ਫੁੱਟ ਪਾਣੀ ਆਉਂਦਾ ਸੀ, ਲਾਲ ਮਿੱਟੀ ਵਿੱਚ ਵੜ ਜਾਂਦੀ ਸੀ ਅਗਲੀ ਫਸਲ, ਕਹਿੰਦਾ ਘਿਓ ਵਾਂਗੂ ਲੱਗਦਾ ਸੀ ਕਹਿੰਦਾ ਜ਼ਮੀਨ ਨੂੰ ਹੜ੍ਹ, ਕਹਿੰਦਾ ਇਹ ਚੀਜ਼ ਦਾ ਪਤਾ ਨੀ ਕੀ ਹੋਇਆ, ਕਹਿੰਦਾ ਬਈ 4 ਫੁੱਟ ਤਾਂ ਗਾਰਾ ਚੜ੍ਹ ਗਿਆ, ਬਾਕੀ ਤਾਂ ਰੱਬ ਖੈਰ ਕਰੇ ਕਹਿੰਦਾ। ਹੁਣ ਜਿੱਥੋਂ ਟੁੱਟਾ ਉਹ ਉੱਥੇ ਹੱਦ ਆ ਹਰਿਆਣੇ ਦੀ ਤੇ ਪੰਜਾਬ ਜੀ, ਪਹਿਲਾਂ ਕਹਿੰਦਾ ਸੀ ਉਹ ਬੰਨੇ ਤੋਂ, ਕਹਿੰਦਾ ਉਹ ਬੰਨੇ, ਹੁਣ ਦੋਵਾਂ ਸਮਝੌਤਾ ਆਪਦੇ ਆਪਾਂ ਦੋਵੇਂ ਰਲ ਕੇ ਇਹ ਬੰਨ ਬੰਨੀਏ ਕਿਸੇ ਤਰੀਕੇ ਨਾਲ, ਪਾਣੀ ਰੋਕੀਏ ਕਿਸੇ ਤਰੀਕੇ ਨਾਲ, ਫਿਰ ਗੱਲ ਬਣਦੀ। ਹੁਣ ਉਹ ਬੰਨ ਵੱਜਦਾ ਕਿ ਨਹੀਂ ਵੱਜਦਾ, ਲੇਕਿਨ ਜੇ ਕਿਤੇ ਇਹਨਾਂ ਦਰਿਆਵਾਂ ਦੀ ਤੇ ਨਾਲਿਆਂ ਦੀ ਸਮੇਂ ਸਿਰ ਸਫਾਈ ਕੀਤੀ ਹੁੰਦੀ, ਸਿਰਫ ਗੱਲਾਂ ਇਹਨਾਂ ਕੀਤੀਆਂ ਹੁੰਦੀਆਂ ਤੇ ਸ਼ਾਇਦ ਇਹ ਹਾਲਾਤ ਨਾ ਹੁੰਦੇ। ਦਾਨੇ ਵਾਲੇ ਸਾਹਿਬ, ਕੁਦਰਤੀ ਆਫ਼ਤ ਨੂੰ ਤੁਸੀਂ ਰੋਕ ਨਹੀਂ ਸਕਦੇ, ਬਿਲਕੁਲ ਨਹੀਂ ਰੋਕ ਸਕਦੇ ਜੀ, ਲੇਕਿਨ ਉਹਦੇ ਬਦਲਵੇਂ ਪ੍ਰਬੰਧ ਕੀਤੇ ਜਾ ਸਕਦੇ, ਉਹਦਾ ਘੱਟ ਤੋਂ ਘੱਟ ਨੁਕਸਾਨ ਹੋਵੇ ਤੇ ਪ੍ਰਬੰਧ ਕੀਤੇ ਜਾ ਸਕਦੇ ਨੇ ਜੀ। ਜਿੱਥੋਂ ਘੱਗਰ ਉੱਪਰੋਂ ਪਹਾੜਾਂ ਤੋਂ ਆਉਂਦਾ ਉੱਥੇ 514 ਫੁੱਟ ਦੀ ਚੌੜਾ, ਤੇ ਅੱਗੇ ਆ ਕੇ ਜਿਹੜਾ ਪਟਿਆਲੇ ਲੱਗ ਗਏ 200 ਫੁੱਟ ਰਹਿ ਜਾਂਦਾ, ਕਈ ਥਾਵਾਂ ਤੇ ਤਾਂ 100 ਫੁੱਟ ਹੀ ਹੈ ਜੀ ਮਸਾਂ। ਬਿਲਕੁਲ ਬਿਲਕੁਲ ਬਿਲਕੁਲ, ਉਹਦਾ ਨਾਲਾ ਬਣਿਆ ਪਿਆ ਛੋਟਾ ਜਿਹਾ ਕੋਈ, ਬਸ ਜਿਹੜੇ ਇਹ ਬਣ ਗਿਆ, ਜਦੋਂ ਅਸੀਂ ਇੰਨਾ ਖੜਤਾ ਅਸੀਂ ਆਪਣੀ ਜ਼ਮੀਨ ਚ ਮਲਾਈ ਗਏ, ਨਾਲੇ ਤੇ ਕੱਸੀਆਂ ਤੇ ਸੱਪੜ ਮਲਾ ਤੇ, ਬਾਕੀ ਰਹਿ ਕੀ ਗਿਆ ਫਿਰ ਸਾਡੇ, ਕੀ ਕਰੋਗੇ, ਉਹ ਸੇਵ ਨਾਲੇ ਦੱਬਲੇ ਕੋਈ ਹੋਰ ਨੀ ਕਰਦਾ, ਬੁਰਾ ਹਾਲ ਕੀਤਾ ਪਿਆ ਜੀ। ਬਿਲਕੁਲ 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 ਬਿਲਕੁਲ, ਇਸ ਕਰਕੇ ਪੰਜਾਬ ਦੇ 19 ਜ਼ਿਲ੍ਹੇ ਡੁੱਬੇ ਪਏ ਨੇ, 1500 ਦੇ ਕਰੀਬ ਪਿੰਡ ਜਿਹੜੇ ਇਸ ਵੇਲੇ ਬਿਲਕੁਲ ਪਾਣੀ ਦੇ ਵਿੱਚ ਪਏ ਨੇ ਜੀ। ਫਿਰ ਵੀ ਵੇਖੋ ਸਰਕਾਰ ਦੇ ਪ੍ਰਬੰਧ ਭਾਵੇਂ ਨਾਕਸ ਹੋਣ, ਲੇਕਿਨ ਲੋਕ ਆਪਣੇ ਲੈਵਲ ਤੇ ਹਰ ਇੱਕ ਦੀ ਜਿਹੜੀ ਆ, ਕੋਈ ਪੱਠੇ ਲੈ ਕੇ ਜਾ ਰਿਹਾ, ਕੋਈ ਤੂੜੀ ਲੈ ਕੇ ਜਾ ਰਿਹਾ, ਕੋਈ ਰਾਸ਼ਨ ਲੈ ਕੇ ਜਾ ਰਿਹਾ, ਕੋਈ ਸੁੱਕਾ ਲੈ ਕੇ ਜਾ ਰਿਹਾ, ਕੋਈ ਗਿੱਲਾ ਲੈ ਕੇ ਜਾ ਰਿਹਾ ਜੀ। ਤੁਸੀਂ ਵੇਖੋ ਖਾਲਸਾ ਏਡ ਵਾਲੇ ਤੇ ਯੂਨਾਈਟਿਡ ਸਟੇਟਸ ਵਾਲੇ ਕੰਮ ਕਰ ਰਹੇ, ਉਹ ਆਪਣੀਆਂ ਬੋਟਾਂ ਲਿਆ ਕੇ ਸਭ ਜਿੱਥੇ ਜਿੱਥੇ ਕਿਤੇ ਲੋਕ ਪਿੰਡਾਂ 'ਚ ਬੈਠੇ ਉੱਥੇ ਜਾ ਕੇ ਆਪਣੀ ਬੋਟਾਂ ਨੂੰ ਜਾ ਕੇ ਸਪਲਾਈ ਵੀ ਕਰਦੇ, ਕਦੀ ਕੋਈ ਖਬਰ ਸੁਣੀ ਉਹਨਾਂ ਦੀ? ਨਾ। ਜਿਹੜੇ ਲੋਕ ਦੂਜੇ ਨੇ ਉਹ ਕਹਿੰਦੇ ਹੁੰਦੇ ਵੀ ਗੁੱਡ ਗਿੱਟੇ ਗਿੱਟੇ ਪਾਣੀ 'ਚ ਖਲੋ ਕੇ ਫੁੱਟ ਲਵਾ ਕੇ ਛਾਪ ਦਿੰਦੇ, ਵੇਖੋ ਜੀ ਆਪ ਜਾਇਜ਼ਾ ਲੈਂਦੇ ਹੋਏ,
ਲੋਕਾਂ ਦੀ ਮਦਦ ਨਹੀਂ ਦੇ ਦਿੱਤੇ ਉਹਨਾਂ ਦੇ ਕੱਪੜੇ ਵੇਖੇ ਕਦੀ ਇਹ ਚਿੱਟੇ ਦੁੱਧ ਵਰਗੇ ਹੁੰਦੇ ਕਦੇ ਦਾਗ ਨਹੀਂ ਹੁੰਦਾ ਕੋਈ ਦਾਗ ਨਹੀਂ ਹੁੰਦਾ ਇਸ ਕਰਕੇ ਸਰਕਾਰਾਂ ਗੱਲਾਂ ਕਰਦੀਆਂ ਹੁੰਦੀਆਂ ਲੋਕ ਕੰਮ ਕਰਦੇ ਹੁੰਦੇ ਲੋਕ ਕੰਮ ਕਰ ਰਹੇ ਨੇ ਬਿਲਕੁਲ ਮੈਂ ਅੱਜ ਹੈਰਾਨ ਹਾਂ ਜੀ ਜਿਹੜੇ ਬੰਦੇ ਰਾਜਸਥਾਨ ਮੈਂ ਅੱਜ ਮੈਂ ਪਿੰਡ ਗਿਆ ਸੀਗਾ ਜੀ ਤੇ ਰਾਜਸਥਾਨ ਤੋਂ ਰਾਸ਼ਨ ਦੀਆਂ ਟਰਾਲੀਆਂ ਜਿਵੇਂ ਗਈਆਂ ਸੀਗੀਆਂ ਨਾ ਜੀ ਇੱਥੇ ਸਿੰਘੂ ਬਾਰਡਰ ਤੇ ਟੀਕਰੀ ਬਾਰਡਰ ਦੋ ਦੋ ਟਰਾਲੀਆਂ ਸਾਡੇ ਪਿੰਡੋਂ ਦੋ ਟਰੱਕ ਸਮਝ ਲਓ ਵੀ ਮੈਂ ਰਾਹ 'ਚ ਆਉਂਦੇ ਦੇਖਿਆ ਜਵਾਰ ਦੇ ਕਿਉਂਕਿ ਸਾਡਾ ਇਲਾਕਾ ਮੱਕੀ ਨਹੀਂ ਬੀਜਦਾ ਜਵਾਰ ਬੀਜਦਾ ਠੀਕ ਹੈ ਉਹ ਦੇਖ ਲਓ ਐਂ ਤੁਰੇ ਆਉਂਦੇ ਆ ਲੋਕ ਪਰ ਮੈਂ ਨਾਲ ਦੀ ਨਾਲ ਰੇਡੀਓ ਦੇ ਉੱਤੇ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਇੱਕ ਪਾਸੇ ਨਾ ਜਾਓ ਥੋੜ੍ਹਾ ਜਿਹਾ ਖਿੱਲਰਵੇਂ ਚੱਲੋ ਸਲਾਹ ਮਸ਼ਵਰਾ ਕਰ ਲਓ ਇੱਕ ਦੂਜੇ ਨਾਲ ਮੈਂ ਸਰਕਾਰ ਨੂੰ ਵੀ ਕਹਿੰਦਾ ਕਿਉਂਕਿ ਦੇਖੋ ਫਿਰੋਜ਼ਪੁਰ ਵਾਲੇ ਵਿਚਾਰੇ ਤਰਸੀ ਜਾਂਦੇ ਨੇ ਤਰਨ ਤਰਨ ਦੇ ਉਤਲੇ ਪਾਸੇ ਹਜੇ ਜਿਹੜਾ ਤੁਹਾਡਾ ਏਰੀਆ ਤਰਨ ਤਰਨ ਦਾ ਅਤੇ ਫਿਰੋਜ਼ਪੁਰ ਦਾ ਇੱਥੇ ਨੁਕਸਾਨ ਹੋ ਗਿਆ ਇੱਥੇ ਕੋਈ ਪਹੁੰਚਿਆ ਨਹੀਂ ਹਜੇ ਗਿੱਦੜਵਿੰਡੀ ਦੀ ਕੋਈ ਖਬਰ ਹੀ ਨਹੀਂ ਆ ਰਹੀ ਉੱਥੇ ਵੀ ਟੁੱਟਿਆ ਬੰਨ ਜਿੱਥੇ ਕੀ ਕਹਿੰਦੇ ਆਹ ਲੱਗੇ ਹੋਏ ਨੇ ਆਪਣੇ ਇੱਥੋਂ ਵਾਲੇ ਬਾਬਾ ਜੀ ਸੁਲਤਾਨਪੁਰ ਲੋਧੀ ਵਾਲੇ ਠੀਕ ਹੈ ਹੁਣ ਰਾਵੀ ਕੰਨੀਓ ਵੀ ਆ ਗਿਆ ਸੋ ਵੰਡਵਾਂ ਜਿਹਾ ਕੰਮ ਕਰ ਲਓ ਇੱਕੋ ਥਾਂ 'ਤੇ ਨਾ ਜਾਓ ਅਤੇ ਥੋੜ੍ਹਾ ਜਿਹਾ ਧਿਆਨ ਰੱਖੋ ਪਰ ਧੰਨਵਾਦ ਭਾਈ ਸਾਰਿਆਂ ਦਾ ਜਿਹੜੇ ਦੇਖੋ ਕਿੱਥੋਂ ਰਾਜਸਥਾਨ ਤੋਂ ਤੁਰੇ ਆਉਂਦੇ ਅਤੇ ਅਸੀਂ ਜੀ ਹੁਣ ਕੱਲ੍ਹ ਤੱਕ ਸਰਕਾਰ ਇਹ ਮੰਨੀ ਸੀ ਕਿ 60,000 ਏਕੜ ਫਸਲ ਖਰਾਬ ਹੋ ਗਈ ਜੀ ਤੇ 551.05 ਮਿਲੀਮੀਟਰ ਦੀ ਬਰਸਾਤ ਆ ਹੁਣ ਤੱਕ ਰਿਕਾਰਡ ਕੀਤੀ ਗਈ ਸੰਗਰੂਰ ਵੀ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਵਾ ਜੀ ਹੁਣ ਜੇ ਉੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਕਿ 50,150 ਏਕੜ ਜ਼ਮੀਨ ਕਿਹੜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੀ ਉਹ ਖਰਾਬ ਹੋ ਗਈ ਉਸ ਪਾਸੇ ਦੱਸੋ ਹੁਣ ਉਹ ਸੰਗਰੂਰ ਜ਼ਿਲ੍ਹਾ ਕਿਹਦਾ ਮੁੱਖ ਮੰਤਰੀ ਸਾਹਿਬ ਦਾ ਹੁਣ ਇਹਨਾਂ ਨੇ ਐਸ ਡੀ ਪੀ ਸੀ ਨੇ ਕਿਹਾ ਸੀ ਵੀ ਅਸੀਂ 75 ਇੱਕ ਜਿਹੜੀ ਪਨੀਰੀ ਬੀਜਦੀ ਆ ਜੀ ਸਾਡੀ ਪਨੀਰੀ 20 ਦਿਨਾਂ ਵਿੱਚ ਕਾਇਮ ਹੋ ਜਾਏਗੀ ਜਿਹਨੂੰ ਵੀ ਲੋੜ ਹੋਵੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਪਨੀਰੀ ਲੈ ਸਕਦਾ ਅਸੀਂ ਫ੍ਰੀ ਪਨੀਰੀ ਦਿਆਂ ਹੁਣ ਸਰਕਾਰ ਨੇ ਵੀ ਕੀਤਾ ਵੀ ਇੱਕ ਹੈਲਪ ਨੰਬਰ ਜਾਰੀ ਕੀਤਾ ਪਨੀਰੀ ਵਾਸਤੇ ਜਿਹਨਾਂ ਨੇ ਝੋਨਾ ਲਾਉਣਾ ਵਾ ਜਿਹਨੂੰ ਪਨੀਰੀ ਚਾਹੀਦੀ ਆ ਉਹ ਪਾਣੀ ਉਤਰੂ ਤਾਂ ਪਨੀਰੀ ਲੱਗੂ ਜੀ ਗਾਰ ਬੈਠੂ ਤਾਂ ਪਨੀਰੀ ਲੱਗੂ ਨਹੀਂ ਕੱਲ ਤੱਕ ਤੇ ਸੀ ਪੀ 7 ਵਿੱਚ ਕਾਫੀ ਥੱਲੇ ਚਲੇ ਗਿਆ ਤੇ ਹੁਣ ਹਾਲਾਤ ਪਰ ਅੱਗੇ ਚਲਾ ਜਾਂਦਾ ਨਹੀਂ ਅੱਗੇ ਤੁਰਿਆ ਜਾਂਦਾ ਨਾ ਆਪਣੇ ਅੱਗੇ ਹਾਂਜੀ ਹਾਂਜੀ ਚਲੋ ਜੋ ਵੀ ਹੈ ਜੀ ਉਹਨਾਂ ਨੇ ਹੈਲਪਲਾਈਨ ਜਾਰੀ ਕੀਤੀ ਆ 7716657725 ਦੁਬਾਰਾ ਤੋਂ ਬੋਲਦੇ ਹੋ ਜੀ ਪੰਜ ਪੰਜਾਬੀ ਚ ਬੋਲਦੇ ਹੋ 55 ਨੰਬਰ ਕਰਕੇ ਜੀ ਇਹ ਵਾ ਜੀ 70 ਜੀ 106 ਜੀ 65725 ਇਹ ਨੰਬਰ ਹੈਲਪਲਾਈਨ ਆ ਇਹਦੇ ਤੁਸੀਂ ਸਵੇਰੇ 8 ਵਜੇ ਤੋਂ ਲੈ ਕੇ ਰਾਤ ਨੂੰ 9:30 ਤੱਕ ਫੋਨ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਪਨੀਰੀ ਚਾਹੀਦੀ ਹੈਲਪ ਲੈਣ ਦੇ ਜੀ ਹੁਣ ਸਰਕਾਰ ਨੇ ਪਨੀਰੀ ਕਿੱਥੋਂ ਪੈਦਾ ਕਰਨੀ ਕਿਵੇਂ ਕਰਨੀ ਹੁਣ ਸਰਕਾਰ ਦੱਸੂ ਜੀ ਪਹਿਲੀ ਗੱਲ ਤੇ ਬਹੁਤੀ ਵੀ ਫੋਨ ਹੀ ਨਹੀਂ ਚੁੱਕਦਾ ਉੱਥੇ ਹੁੰਦਾ ਆਮ ਤੌਰ ਤੇ ਸਾਈਬਰ ਕ੍ਰਾਈਮ ਵਾਲਿਆਂ ਦਾ ਇੱਕ ਨੰਬਰ ਆ ਜੀ ਚੰਡੀਗੜ੍ਹ ਦਾ ਜੀ ਤੁਸੀਂ ਜਦੋਂ ਮਰਜ਼ੀ ਫੋਨ ਕਰ ਲਓ ਫੋਨ ਹੀ ਚੁੱਕਦੇ ਚੁੱਕਦੇ ਹੀ ਨਹੀਂ ਜੀ ਉਹ ਨਹੀਂ ਚੁੱਕਦੇ ਭਾਈ ਚਾਰੇ ਚੁੱਕਦੇ ਨਹੀਂ ਫੋਨ ਚੁੱਕਦੇ ਫਿਰ ਨੰਬਰ ਦੇ ਦਿੰਦੇ ਆ ਮੁੜ ਤੋਂ ਵੀ ਪੁੱਛਦਾ ਕੋਈ ਨਹੀਂ ਹੈਗਾ ਇਸ ਕਰਕੇ ਜਿਹੜੀ ਨੁਕਸਾਨ ਹੋਇਆ ਵਾ ਨੁਕਸਾਨ ਪੰਜਾਬ ਦਾ ਕਾਫੀ ਹੋ ਚੁੱਕਾ ਵਾ ਪਹਿਲਾਂ ਇਹ ਸੀ ਵੀ ਚਲੋ 2-4 ਦਿਨ ਪਾਣੀ ਰਹੂਗਾ ਜਿਹੜੀ ਧਾਈ ਉੱਪਰ ਦਿਸਦੀ ਵਾੜੀ ਮੂਰਤੀ ਉਹ ਖਰਾਬ ਨਹੀਂ ਹੋਊ ਬਚ ਜੂਗੀ ਜੀ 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 ਲੇਕਿਨ ਹੁਣ ਤੇ ਜਿੰਨੀ ਰੋਡ ਪਾਣੀ ਆ ਸਭ ਰੁੜ ਕੇ ਲੈ ਗਿਆ ਸਰਕਾਰ ਕਹਿੰਦੀ ਅਸੀਂ ਮੁਆਵਜ਼ਾ ਦੇਵਾਂਗੇ ਤੇ ਮਾਨ ਸਾਹਿਬ ਤੁਸੀਂ ਇੰਨੀ ਗੱਲ ਕਹੀ ਸੀ ਗੁਰਦੁਆਰੀ ਬਾਅਦ ਚ ਮੁਆਵਜ਼ਾ ਪਹਿਲਾਂ ਬਿਲਕੁਲ ਬਿਲਕੁਲ ਉਹ ਤਾਂ ਅਨਮੋਲ ਗਗਨ ਮਾਨ ਦੀਆਂ ਉਂਗਲਾਂ ਤਾਂ ਕਹਿਣ ਲੱਗ ਵੀ ਸਾਨੂੰ ਤਾਂ ਪਤਾ ਹੀ ਹੋਣ ਲੱਗਿਆ ਵੀ ਸਰਕਾਰਾਂ ਕਿਵੇਂ ਚੱਲਦੀਆਂ ਕਹਿੰਦੀ ਇਹ ਤਾਂ ਐਵੇਂ ਉਂਗਲਾਂ ਚੱਕੀਏ ਦਿਓ ਦਿਓ ਕਹਿੰਦੀ ਸਰਕਾਰ ਬਣਾਓ ਹਰ ਤੇ ਐਮ ਐਸ ਪੀ ਇੱਕ ਮਿੰਟ ਚ ਉਹ ਇੱਕ ਮਿੰਟ ਵਾਲੀ ਚੁਟਕੀ ਪੁੱਠੀ ਹੋ ਗਈ ਪਤਾ ਨਹੀਂ ਕਿੱਧਰ ਗਈ ਉਹ ਬ੍ਰੇਕ ਲੈ ਲਈਏ ਜੀ ਫਿਰ ਮਿਲਦੇ ਹਾਂ ਚਲਾਉਂਦੇ ਜਾਂ ਪੈਕਾਰ ਮੈਕਸ ਫੋਰਸ ਕਮਿੰਸ ISX ਵੋਲਵੋ ਮਰਸੀਡੀਜ਼ ਸਪ੍ਰਿੰਟਰ ਜਿਹੀ ਮੋਟਰ ਹੋਵੇ ਤੇਲ ਹੋਰ ਓਰਿਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ ਆ ਜਾਓ ਫਿਰ ਕੁਇਕ ਟਰੱਕ ਲਿਊਬ ਟਰੱਕ ਸਰਵਿਸਿੰਗ ਵਾਹ ਭਾਈ ਵਾਹ ਕੋਈ ਅਪੁਆਇੰਟਮੈਂਟ ਨਹੀਂ ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW ਕੁਇਕ ਟਰੱਕ ਲਿਊਬ ਖੁਸ਼ ਹੋ ਕੇ ਪਰਤੋਗੇ ਮੰਨ ਲਓ 519-622-0660 5196220660 QTL because we care. We truck you. ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ 25 ਏਕੜ ਦੇ ਇਸ ਕੰਪਲੈਕਸ ਚ ਹਨ ਸਾਫ ਸੁਥਰੇ ਸ਼ਾਵਰ ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ ਫਿਰ ਕਿਤੇ ਹੋਰ ਕਿਉਂ ਜਾਣਾ ਰੀਫਰੈਸ਼ ਟਰੈਵਲ ਪਲਾਜ਼ਾ TA ਮਡੇਰਾ ਐਗਜ਼ਿਟ 144 ਹਾਈਵੇ 99 ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ ਐਟ 5599647787 ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ ਪਾਇਲਟ ਟਰੱਕ ਸਟਾਪ 99 ਐਂਡ ਟਾਫਟ ਹਾਈਵੇ ਤੇ
जी प्याली कपड़िया नी ते शॉपिंग होगी लाजवाब पर ज्वेलरी कितो लेनी है फिकर ना करो जिथे लोग सूट देख दे रह जानगे उथे गहने दे डिजाइन दी भी तारीफ कीते बिना रहनगे नहीं क्योंकि एसी ज्वेलर्स कैंट वालेयां दे कोल है 22 कैरेट दे सोने दे गहने औरतां मर्दां बच्चियां दे वन सवन्ने गहनिया दी बेशुमार ते लेटेस्ट वैरायटी इन्हां दे शोरूम च सोने चांदी हीरियां दे गहने भरे रहंदे ने जिथे है कुंदन सेट जड़ाऊ सेट पोलकी सेट हीरे जड़े सेट लाइट वेट नेकलेस चेन कड़े चूड़िया नगा वालिया सोनिया सोनिया मुंदरिया चुमके वालिया ते होर बथेरा कुछ एसी ज्वेलर शटल विच हर हफ्ते नवी शिपमेंट आउंदी है तुहाडे पसंद दे तुहाडे साइज मुताबिक गहने दो हफ्तियां विच तैयार करवा के दिंदे हन ते रिपेयर भी करदे हन 24 कैरेट सोने दे बिस्कुट खरीद अते वेच सकदे हो 100% प्योर गारंटी वाले गहने लैण लई पहुंचो 25416 100 फोर्ट एवेन्यू साउथ ईस्ट कैंट ओए मेरे वीर मैनू बस एक गल दस दे भी आ जेड़ी तू ट्रैवलिंग करदा ते ओदे तो बाद फ्रेश रहना एदा राज की है एदा राज है अर्लिंगटन फ्यूल स्टॉप अर्लिंगटन फ्यूल स्टॉप 1801 पायनियर स्ट्रीट हाईवे एग्जिट 208 ते जिथे तुहानू फ्री कॉफी फ्री फैक्स सर्विस फ्री ट्रक पार्किंग रोटी ठेका लॉन्ड्री शावर ते ट्रकां दा होर भी सामान आसानी नाल मिलेगा हुणे कॉल करो 360-652-6066 यानी 360-652-6066 ए दो लोकेशनां तो सेवावां प्रदान करदे ने सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स फोन नंबर 661-797-2354 सो प्रोग्राम शमदान दे विच तुहाडा मुड़ तो स्वागत है ते मेरा नाम सरदार जसवीर सिंह पट्टी होरी पट्टी साहब भाई अमृतपाल की धर्म पत्नी कहा भाई बीबा कोई नहीं तू 19 तरीक न जावड़ी कहते फिर मोड़ता हवाई जहाज अड्डे तो की कहानी है कहानी यह है जी बीबी चरणदीप के खिलाफ कोई मुकदमा तो दर्ज किया नहीं लेकिन सिर्फ कसूर यह कि अमृतपाल की पत्नी जी तीसरी वारी एक वारी अमृतसर एयरपोर्ट तो दो वारी हुण बकायदा तौर से दिल्ली एयरपोर्ट मुड़िया वो कहती मैं एक महीना पहला अपनी 14 जुलाई की टिकट बुक कराई थी मेरा सब कुछ कम हो गया जो मैं एयरपोर्ट से गई तलाशी होने लगी तो मैं कहता नहीं जी तुम नहीं जा सकते वेट करो वेट कर तो मैं मैं कहता जी तुम 4 दिन होर वेट करो तो मैं अपनी 4 दिन की बजाय मैं 19 तरीक को बकायदा तौर से अपनी दोबारा टिकट बुक करा जी अज मैं फिर गई तो उन्हें कहा मैडम सॉरी तुम बहर नहीं जा सकते विदेश जी वो कहती भी मैं इथों की नागरिक नहीं मैं विदेशी नागरिक हाँ जी ते मैं अपने परिवार को मिल जाना ते मेरी पहल जी सिर्फ सिर्फ मेरा पति है मैं एक दो हफ्ते रहना मैं वापस फिर आ जाना पति बार दूसरी चीज वो कहती भी इन्हों हो गया भी जरा खंडा मारिया गया एक खंडे के संस्कार से जाऊगी उत्ते स्पीच करी तो मैं ये भी नहीं बंदा खंडा मारिया कितने गया तो खंडे का संस्कार करो कि मैं तो यह जानकारी नहीं है फिर मैनू यह दसा जाए भी किड़े कानून के तहत रोकया जा रहा जी कहती मैं एयरपोर्ट के अधिकारियों ने कहा भी चलो तुम रोक लिया इमीग्रेशन वाले तो मैं कागज भी दे दो क्यों रोक रहे हो मैं कहते नो मैडम अभी कागज भी नहीं दे सकते पर तुम जा नहीं सकते जी कहती है किधर तक कानून मैंने दसा जाए क्यों रोकया जा रहा मैं कह गुनाह करता गुनाह कर लिया विआह कराया परिवार को तुम कि तशद्दुद बिलकुल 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 हूँ वो जे इंटरनेशनल कोर्ट जाती है या यूएन जाती फिर की जवाब देगी सरकार आई तो रौला तुहानू पता होगा जो पहली बार रोकया गया बकायदा तौर से इंग्लैंड की एंबेसी ने भी ज्वाइन किया ना रोको कसूर दसो कि नागरिक नहीं है बिल्कुल बिल्कुल जे ए खिलाफ तुम कोई मुकदमा दर्ज किया कोई गुनाह किया दसो असते कार्रवाई करिए जो की कोई नहीं कोई गड़बड़ नहीं उन्हें की कोई बंदा नहीं मारिया किसी गाल नहीं कभी कुछ किया नहीं गया सिर्फ यह गुनाह भी उन्हें विआह कर लिया उन्होंने हुण उह कहिंदी भी मैनू रोकिया गया ते मैं अपनी कानूनी अख्तियार कानूनी जिहड़ी कार्रवाई करूंगी भी मैनू क्यों रोकिया जाए बार मैं अपने परिवार नूं मिल जाणा नाले मेरी 6 महीनों दे विच इक वारी वापसी जरूरी है बिल्कुल ते मैं जाण वास्ते मैं कहा तुसीं वीजा देना नहीं तुसीं वीजा देना नहीं रोकी जाने हो जी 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 फिर ओवरस्टे हो जू फिर तुसीं बहाना बना के जेल च सिटोगे बिल्कुल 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 सो शुक्रिया पट्टी साहब बहुत बहुत मेहरबानी धन्यवाद सो यह संसदा जसवीर सिंह पट्टी होरी तो फिर हुण थोड़ी देर बाद सांझ पावांगे जी सरदार बखतौर सिंह ढल्लों होरां नाल मेरे सहयोगी
दलवीर होरी तुहाडे नाल सांझ पाउणगे। फिलहाल मैं तुहाडे तों लैना जी इजाजत। सो मिलते हैं एक दलवीर जी होरी मिलते एक ब्रेक तो बाद। सो जुड़े रहो रेडियो पंजाब टुडे दे नाल। ते ए प्रोग्राम तुहानू किस तरह लगा प्लीज़ सानू फेसबुक पेज ते यूट्यूब चैनल दे उत्ते कमेंट